एक ओंकार सतनाम कर्ता पुरुष निरपहो निर्वैर अकाल मूरत अजूनी सैपं गुर प्रसाद। मैं नाही कछ हो नहीं किचिया है ना मोरा अवसर लज्जा राख ले हो सदना जन तोरा। जागत जोत सतगुरु धन श्री गुरु ग्रंथ साहिब पातशाह जी की पावन हजूरी विच अठवें गुरुदेव धन श्री गुरु हरकृष्ण साहब महाराज के इस पावन स्थान ते विराजमान समूह गुरमुख प्यारे सत्संगी जनों, वाहिगुरु जी का खालसा वाहिगुरु जी की फतेह। धन गुरु ग्रंथ साहब महाराज के अमृत बाणी की चल रही लड़ीवार शब्द विचार विच आज सानू जो अमृत बचन बख्शिश होया वो वाहिगुरु जी के दर तो वरोसाए हुए पूर्ण ब्रह्म ज्ञानी वाहिगुरु जी नाल लिवलीन होए हुए पूर्ण भगत भगत नामदेव जी का उच्चारण किया हुआ गौंड राग विच दर्ज है। भगत जी ने इस पावन बचन दे राही सानू गुरु दर ते आया नू गुरु के कहाउण वालियां नू प्रेरणा दिती है जीवन दे दाते जीवन दे सिरजनहार जीवन दे प्रतपालक करता हरता वाहिगुरु जी दी प्यार याद वाहिगुरु जी दा ओट आसरा वाहिगुरु जी दी शरण विच आउण दी। गुरु प्यारियो साडे मनुख कहाउण वालियां दे जीवन दा आधार ओट आसरा आम तौर ते सानू लगदा हुंदा है साडी सियाणप साडी समर्था। इस सियाणप ते समर्था नू ही आधार बना के असी अपना सारा जीवन सफर तय करन दी कोशिश करते हैं। अपनी अकल सियाणप अपनी समर्था दे नाल नाल सानू लगदा है जिहड़े साडे अपने ने भाई बंदी परिवार मित्र ये भी साडा आसरा ने इन्हां दे सिर ते भी असीं सुखदाई संतुष्टि भरिया जीवन बतीत कर सकते हैं। इस करके साडा सारा ध्यान साडा सारा चेता अपनी अकल सियाणप ते अपनी समर्था ते अपनियां दी अकल सियाणप ते समर्था इहदे वल ही रहिंदा है। जदों भी किते जिंदगी विच कुछ करना हुंदा है कुछ सोचना विचारना हुंदा है कुछ फैसले लेने हुंदे ने साडे सामने साडी अपनी सियाण जां अपने संसारक तौर ते बने हुए रिश्तियां दी सियाणप ओह ही सामने आउंदी है। उसे दी ही वरतों विच्चों असी अपने लई लाहा सुख आनंद माण तान संतुष्टि लभण दी कोशिश करते हैं। गुरबाणी ने महापुरखा ने सतपुरशा ने साड़ी इस मनुखी बिरती नू चंजोड़न दा यतन कीता है। बारंबार
ਸਾਡਾ ਧਿਆਨ ਇਸ ਪਾਸੇ ਵੱਲ ਦਵਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮਨੁੱਖ ਕਹਾਉਣ ਵਾਲਿਓ, ਪਰਮਾਤਮਾ ਨੇ ਠੀਕ ਤੁਹਾਨੂੰ ਅਕਲ, ਸਿਆਣਪ, ਵਿਚਾਰ ਸ਼ਕਤੀ ਦਿੱਤੀ ਹੈ। ਕੁਝ ਹੱਦ ਤੱਕ ਤੁਹਾਡੇ ਕੋਲ ਸਰੀਰਕ ਬਾਹੂਬਲ ਵੀ ਹੈ। ਇਹ ਵੀ ਠੀਕ ਹੈ ਕਿ ਜਿਹੜੇ ਤੁਹਾਡੇ ਆਪਣੇ ਕਹੇ ਜਾਣ ਵਾਲੇ ਨੇ ਉਹਨਾਂ ਕੋਲ ਵੀ ਅਕਲ ਸਿਆਣਪ ਹੈ, ਉਹਨਾਂ ਕੋਲ ਵੀ ਸਰੀਰਕ ਬਾਹੂਬਲ ਹੈ। ਇਹਦੇ ਨਾਲ ਨਾਲ ਸੰਸਾਰਕ ਤੌਰ 'ਤੇ ਹੋਰ ਵੀ ਕਈ ਤਰੀਕੇ ਨਾਲ ਸਾਡੇ ਕੋਲ ਸਮਰੱਥਾ, ਭਾਵੇਂ ਉਹ ਮਾਣ ਪਦਵੀਆਂ ਦੀ ਹੈ, ਭਾਵੇਂ ਉਹ ਸੁੱਖ ਸਾਧਨਾਂ ਦੀ ਹੈ, ਪਦਾਰਥਾਂ ਦੀ ਹੈ, ਧਨ ਦੌਲਤ ਦੀ ਹੈ, ਇਹ ਵੀ ਸਾਡੇ ਧਿਆਨ ਵਿੱਚ ਰਹਿੰਦੀ ਹੈ। ਪਰ ਮਹਾਂਪੁਰਸ਼ ਗੁਰੂ ਸਾਹਿਬਾਨ ਸਾਨੂੰ ਇਹ ਸਮਝਾਉਂਦੇ ਭਲਿਓ, ਇਹ ਸਾਰਾ ਕੁਛ ਆਪਣੀ ਜਗ੍ਹਾ 'ਤੇ ਮਹੱਤਵਪੂਰਨ ਹੈ। ਇਸ ਦੀ ਮਹੱਤਤਾ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਲੇਕਿਨ ਜਦੋਂ ਤੁਹਾਡੇ ਜੀਵਨ ਵੱਲ ਝਾਤੀ ਮਾਰਦੇ ਹਾਂ ਤਾਂ ਮਹਾਂਪੁਰਖ ਗੁਰੂਦੇਵ ਸਾਨੂੰ ਕੀ ਸਮਝਾਉਂਦੇ ਕਿ ਤੁਹਾਡੀ ਅਕਲ ਸਿਆਣਪ, ਤੁਹਾਡਾ ਸਮਰੱਥਾ, ਤੁਹਾਡੀ ਬਾਹੂਬਲ, ਤੁਹਾਡਾ ਜਿਹੜਾ ਹੈ ਜਿਹਦੀ ਟੇਕ, ਜਿਹਦੇ ਆਸਰੇ ਵਿੱਚ ਤੁਸੀਂ ਜੀਵਨ ਨੂੰ ਆਨੰਦਮਈ ਬਣਾਉਣਾ ਚਾਹੁੰਦੇ ਹੋ, ਉਸ ਨੂੰ ਵਰਤਦਿਆਂ ਤੁਹਾਡੇ ਜੀਵਨ ਵਿੱਚ ਤੁਹਾਡੀ ਇਹ ਇੱਛਾ ਪੂਰੀ ਹੁੰਦੀ ਲੱਗਦੀ ਨਹੀਂ। ਜੋ ਨਤੀਜੇ ਨੇ ਤੁਹਾਡੇ ਜੀਵਨ ਦੇ, ਜੋ ਤੁਹਾਡੀ ਜ਼ਿੰਦਗੀ ਦੀ ਜ਼ਾਹਰਾ ਅਵਸਥਾ ਬਣੀ ਹੋਈ ਹੈ, ਉਹਦੇ ਵਿੱਚੋਂ ਜੋ ਸੱਚ ਉਗੜ ਕੇ ਆਉਂਦਾ ਉਹ ਆਨੰਦਮਈ, ਮਾਣ ਕਰਨ ਯੋਗ ਨਤੀਜਿਆਂ ਵਾਲਾ ਨਹੀਂ ਹੈ। ਇਸ ਗੱਲ ਦਾ ਮਹਾਰਾਜ ਕਹਿੰਦੇ ਤੁਸੀਂ ਖੁਦ ਵੀ ਬੋਧ ਰੱਖਦੇ ਹੋ, ਤੁਹਾਨੂੰ ਵੀ ਇਹਨਾਂ ਗੱਲਾਂ ਦਾ ਅਹਿਸਾਸ ਹੈ ਕਿ ਜੀਵਨ ਵਿੱਚ ਜੋ ਅਸੀਂ ਚਾਹ ਰਹੇ ਹਾਂ, ਜੋ ਕੁਝ ਅਸੀਂ ਆਨੰਦ ਮੰਨਣਾ ਚਾਹੁੰਦੇ ਹਾਂ ਜੀਵਨ ਦੇ ਲੰਘ ਰਹੇ ਸਮੇਂ ਦਾ, ਉਹ ਉਸ ਰੂਪ ਦੇ ਵਿੱਚ ਨਹੀਂ ਮਿਲ ਪਾ ਰਿਹਾ। ਫਰਕ ਕਿੱਥੇ ਰਹਿ ਗਿਆ? ਜਿਹੜੀ ਅਕਲ ਸਿਆਣਪ, ਜਿਹੜਾ ਬਾਹੂਬਲ ਸਾਡਾ ਤੇ ਸਾਡੇ ਆਪਣਿਆਂ ਦਾ, ਅਸੀਂ ਇਸ ਪੱਖੋਂ ਸਮਝਦੇ ਰਹੇ ਕਿ ਸਾਡੇ ਲਈ ਲਾਹੇ ਬੰਦੇ ਆਨੰਦਮਈ ਨਤੀਜੇ ਕੱਢ ਕੇ ਦੇਵੇਗਾ, ਉਹ ਕਿਉਂ ਨਹੀਂ ਕੱਢ ਰਿਹਾ? ਬਸ ਸਾਹਿਬ ਕਹਿੰਦੇ ਇਹੋ ਹੀ ਗੁਰਮਤ ਜੀਵਨ ਜੁਗਤ ਮੈਂ ਤੁਹਾਨੂੰ ਸਾਰੇ ਗੁਰੂ ਕੀ ਕਹਾਉਣ ਵਾਲਿਆਂ ਨੂੰ ਦ੍ਰਿੜ ਕਰਾਉਣੀ ਚਾਹੁੰਦਾ। ਫਰਕ ਇੱਥੇ ਹੀ ਹੈ, ਤੁਹਾਨੂੰ ਇਸ ਅਕਲ ਸਿਆਣਪ ਦੀ, ਇਸ ਵਿਚਾਰ ਸ਼ਕਤੀ ਦੀ, ਇਸ ਬਾਹੂਬਲ ਦੀ ਠੀਕ ਢੰਗ ਨਾਲ ਸੁਚੱਜੀ ਵਰਤੋਂ ਨਹੀਂ ਕਰਨੀ ਆ ਰਹੀ। ਨਤੀਜੇ ਆਨੰਦਮਈ, ਲਾਹੇ ਬੰਦੇ ਮਾਣ ਕਰਨ ਯੋਗ ਨਹੀਂ ਨਿਕਲ ਰਹੇ। ਜਦੋਂ ਸਾਨੂੰ ਬਾਰੰਬਾਰ ਇਹ ਪ੍ਰੇਰਣਾ ਦਿੱਤੀ ਜਾਂਦੀ ਹੈ ਕਿ ਤੁਸੀਂ ਗੁਰੂ ਦੇ ਦਰ 'ਤੇ ਆਓ, ਗੁਰੂ ਦੇ ਦਰ 'ਤੇ ਆ ਕੇ ਗੁਰੂ ਪਿਆਰਿਆਂ ਦੀ ਸੰਗਤ ਕਰੋ, ਗੁਰਬਾਣੀ ਦੀ ਸੰਗਤ ਕਰੋ, ਗੁਰਬਾਣੀ ਨੂੰ ਪੜ੍ਹੋ, ਸੁਣੋ, ਗਾਓ, ਵਿਚਾਰੋ, ਤੇ ਫਿਰ ਉਹਦੀ ਕਮਾਈ ਵਾਲੇ ਪਾਸੇ ਤੁਰਨ ਦੇ ਲਈ ਆਪਣੇ ਆਪ ਨੂੰ ਤਿਆਰ ਕਰੋ, ਆਪਣੀ ਵਿਚਾਰ ਸ਼ਕਤੀ ਨੂੰ, ਆਪਣੀ ਜ਼ਿੰਦਗੀ ਦੀ ਸਾਰੀ ਅੰਦਰਲੀ ਬਾਹਰਲੀ ਸਮਰੱਥਾ ਨੂੰ ਉਸ ਬਾਣੀ ਦੇ ਅਨੁਸਾਰੀ ਕਰਨ ਦਾ ਯਤਨ ਕਰੋ, ਤਾਂ ਬਸ ਉੱਥੇ ਹੀ ਸਾਰਾ ਭੇਦ ਲੁਕਿਆ ਪਿਆ ਹੈ, ਉੱਥੇ ਹੀ ਰਮਜ਼ ਪਈ ਹੈ ਜੀਵਨ ਨੂੰ ਆਨੰਦਮਈ ਬਣਾਉਣ ਦੀ। ਅੱਜ ਦਾ ਜੋ ਪਾਵਨ ਬਚਨ ਭਗਤ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਇਹ ਸੰਪੂਰਨ ਬਾਣੀ ਦੇ ਵਿੱਚ ਬਾਰੰਬਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਦ੍ਰਿੜ ਕਰਵਾਇਆ ਗਿਆ। ਮਹਾਰਾਜ ਕਹਿੰਦੇ ਜਿਹੜੀ ਤੁਹਾਡੇ ਕੋਲ ਵਿਚਾਰ ਸ਼ਕਤੀ ਹੈ ਨਾ, ਇਸ ਨੂੰ ਗੁਰਬਾਣੀ ਦੇ ਆਧਾਰ ਤੇ ਉਹ ਜੋ ਜੀਵਨ ਦਾਤਾ ਕਰਤਾ ਪੁਰਖ ਵਾਹਿਗੁਰੂ ਹੈ, ਉਹ ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਗੁਣੀ ਨਿਧਾਨ ਹੈ, ਉਹਦੇ ਨਾਲ ਜੋੜਨ ਦੇ ਲਈ ਵਰਤਣ ਦੀ ਜਾਚ ਸਿੱਖੋ। ਆਪਣੀ ਚੇਤਾ ਸ਼ਕਤੀ ਨੂੰ, ਆਪਣੀ ਵਿਚਾਰ ਸ਼ਕਤੀ ਨੂੰ, ਆਪਣੀ ਅਕਲ ਸੂਝ ਬੂਝ ਨੂੰ ਜਿਹੜੀ ਉਸ ਜੀਵਨ ਦਾਤੇ ਵੱਲੋਂ ਹੀ ਤੁਹਾਨੂੰ ਮਿਲੀ ਹੈ, ਉਹਨੂੰ ਉਹਦੇ ਨਾਲ ਜੋੜ ਕੇ, ਉਹਦੇ ਗੁਣਾਂ ਨਾਲ ਜੋੜ ਕੇ, ਉਹਦੀਆਂ ਸਿਫਤਾਂ ਦੇ ਚਿੰਤਨ ਨਾਲ ਜੋੜ ਕੇ ਵਰਤੋਂ, ਤੇ ਤੁਹਾਡੇ ਜੀਵਨ ਵਿੱਚ ਕਰਾਮਾਤ ਹੋ ਸਕਦੀ ਹੈ।
ਤੁਹਾਡੇ ਜੀਵਨ ਵਿੱਚ ਹੈਰਾਨ ਕੁੰਨ ਬਿਸਮਾਦੀ ਨਤੀਜੇ ਨਿਕਲ ਸਕਦੇ ਨੇ ਅਤੇ ਜੀਵਨ ਦਾ ਜੋ ਕੁਛ ਵੀ ਤੁਹਾਡੇ ਲਈ ਤੁਹਾਨੂੰ ਮਾੜਾ ਲੱਗ ਰਿਹਾ ਜੋ ਕੁਝ ਵੀ ਤੁਹਾਨੂੰ ਪਛਤਾਵੇ ਭਰਿਆ ਸ਼ਰਮਿੰਦਗੀ ਭਰਿਆ ਨਮੋਸ਼ੀ ਭਰਿਆ ਚਿੰਤਾਦਾਇਕ ਲੱਗਦਾ ਮਹਾਰਾਜ ਕਹਿੰਦੇ ਉਹ ਸਾਰੀ ਕਹਾਣੀ ਮੁੱਕ ਜਾਏਗੀ ਜੀਵਨ ਇਸ ਤਰ੍ਹਾਂ ਦਾ ਸੰਤੁਸ਼ਟੀ ਭਰਿਆ ਆਨੰਦਮਈ ਬਣ ਜਾਏਗਾ ਮਾਣ ਕਰਨ ਯੋਗ ਬਣ ਜਾਏਗਾ ਕਿ ਪੂਰੇ ਜੀਵਨ ਵਿੱਚ ਇੱਕ ਹੈਰਾਨ ਕੁੰਨ ਬੇਮੁਹਤਾਜੀ ਬੇਪਰਵਾਹੀ ਅਤੇ ਹਰ ਤਰ੍ਹਾਂ ਦਾ ਨਿਰਭੈਤਾ ਵਾਲਾ ਨਿਡਰਤਾ ਵਾਲਾ ਵਾਤਾਵਰਨ ਤੁਹਾਡੀ ਸੁਰਤੀ ਬਿਰਤੀ 'ਤੇ ਪੱਕੇ ਤੌਰ 'ਤੇ ਸਦੀਵੀ ਤੌਰ 'ਤੇ ਬਣ ਜਾਏਗਾ ਹੁਣ ਸਾਨੂੰ ਇਹ ਗੱਲਾਂ ਚੰਗੀਆਂ ਤਾਂ ਲੱਗਦੀਆਂ ਨੇ ਸੁਣਨ ਵਿੱਚ ਪੜ੍ਹਨ ਵਿੱਚ ਵਿਚਾਰਨ ਵਿੱਚ ਇਹ ਗੱਲਾਂ ਸਾਨੂੰ ਆਕਰਸ਼ਿਤ ਕਰਦੀਆਂ ਸਾਡੇ 'ਤੇ ਪ੍ਰਭਾਵ ਪਾਉਂਦੀਆਂ ਵੀ ਚਾਹੁੰਦੇ ਤਾਂ ਅਸੀਂ ਇਹੋ ਹੀ ਹਾਂ ਸਾਰਾ ਕੁਛ ਪਰ ਮਿਲ ਨਹੀਂ ਪਾ ਰਿਹਾ ਜਦੋਂ ਗੁਰੂ ਦੇਵ ਕਹਿੰਦੇ ਨੇ ਬਾਣੀ ਨਾਲ ਜੁੜੋ ਬਾਣੀ ਦਾ ਚਿੰਤਨ ਕਰੋ ਬਾਣੀ ਨੂੰ ਗਾਓ ਪੜ੍ਹੋ ਸੁਣੋ ਵਿਚਾਰੋ ਅਤੇ ਫਿਰ ਕਮਾਓ ਸੁਣਨ ਨੂੰ ਬੜੀਆਂ ਚੰਗੀਆਂ ਲੱਗਦੀਆਂ ਨੇ ਕਿ ਇਹ ਸਾਰਾ ਕੁਝ ਕਰਦੇ ਹਾਂ ਬਹੁਤ ਹੈਰਾਨ ਕੁੰਨ ਆਨੰਦਮਈ ਨਤੀਜੇ ਨਿਕਲ ਜਾਣੇ ਨੇ ਜੀਵਨ ਪੂਰਨ ਤੌਰ 'ਤੇ ਤਬਦੀਲ ਹੋ ਜਾਣਾ ਜੀਵਨ ਦੇ ਅਰਥ ਜੀਵਨ ਦੀ ਮਨੋ ਅਵਸਥਾ ਪੂਰਨ ਤੌਰ 'ਤੇ ਬਦਲ ਜਾਣੀ ਹੈ ਤੁਸੀਂ ਬ੍ਰਹਮ ਗਿਆਨੀ ਹੋ ਜਾਣਾ ਤੁਸੀਂ ਵਾਹਿਗੁਰੂ ਵਰਗੇ ਹੀ ਹੋ ਜਾਣਾ ਵਾਹਿਗੁਰੂ ਵਿੱਚ ਲਿਵਲੀਨ ਹੋ ਜਾਣਾ ਤੁਹਾਡੇ ਵਿੱਚ ਅਤੇ ਵਾਹਿਗੁਰੂ ਜੀ ਵਿੱਚ ਕੋਈ ਭੇਦ ਨਹੀਂ ਰਹਿਣਾ ਬਹੁਤ ਆਨੰਦ ਆਉਂਦਾ ਬੜਾ ਸਵਾਦ ਆਉਂਦਾ ਇਹ ਗੱਲਾਂ ਸੁਣ ਕੇ ਪਰ ਇਹਨਾਂ ਦਾ ਜਿਹੜਾ ਅਮਲੀ ਪੱਖ ਹੈ ਜਿਹੜਾ ਇਹਨਾਂ ਦਾ ਕਮਾਈ ਵਾਲਾ ਪੱਖ ਹੈ ਜਿਹੜੀ ਇਹਦੀ ਇੰਪਲੀਮੈਂਟੇਸ਼ਨ ਵਾਲੀ ਗੱਲ ਹੈ ਗੁਰੂ ਪਿਆਰਿਓ ਬਸ ਉੱਥੇ ਫਰਕ ਰਹਿ ਜਾਂਦਾ ਅੱਜ ਦੇ ਪਾਵਨ ਬਚਨ ਵਿੱਚ ਭਗਤ ਜੀ ਨੇ ਉਹਨਾਂ ਬਖਸ਼ੀਆਂ ਹੋਈਆਂ ਨਿਵਾਜੀ ਖੁਸ਼ਕਿਸਮਤ ਰੂਹਾਂ ਦਾ ਪ੍ਰਮਾਣ ਦੇ ਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਬਖਸ਼ਿਸ਼ ਕੀਤੀ ਹੈ ਸਾਡੇ 'ਤੇ ਕਿ ਹੁੰਦਾ ਆਇਆ ਇੱਦਾਂ ਤੁਹਾਡੇ ਹੀ ਮਨੁੱਖੀ ਇਤਿਹਾਸ ਵਿੱਚ ਜਿਹੜੀਆਂ ਪੌਰਾਣਿਕ ਕਥਾਵਾਂ ਤੁਸੀਂ ਸਤਿਪੁਰਸ਼ਾਂ ਕੋਲੋਂ ਵਿਚਾਰਵਾਨਾਂ ਕੋਲੋਂ ਸੁਣਦੇ ਪੜ੍ਹਦੇ ਆ ਰਹੇ ਹੋ ਕਿ ਫਲਾਣੇ ਵਡਭਾਗੀ ਪੁਰਸ਼ ਦੇ ਜੀਵਨ ਵਿੱਚ ਇਸ ਤਰ੍ਹਾਂ ਹੋ ਗਿਆ ਉਹ ਤੇ ਅੱਤ ਦੀ ਮੈਲੀ ਜ਼ਿੰਦਗੀ ਵਾਲਾ ਸੀ ਉਹ ਤਾਂ ਅੱਤ ਦੀਆਂ ਬੁਰਿਆਈਆਂ ਦਾ ਸ਼ਿਕਾਰ ਹੋ ਕੇ ਬਹੁਤ ਨਮੋਸ਼ੀ ਭਰੀ ਜ਼ਿੰਦਗੀ ਜਿਉ ਰਿਹਾ ਸੀ ਪਰ ਦੇਖਦਿਆਂ ਹੀ ਦੇਖਦਿਆਂ ਕੋਈ ਸੁਲੱਖਣੀ ਘੜੀ ਉਹਦੇ ਜੀਵਨ ਵਿੱਚ ਆਈ ਕੋਈ ਸੁਭਾਗਾ ਸਮਾਂ ਉਹਦੇ ਜੀਵਨ ਵਿੱਚ ਆਇਆ ਕਿਸੇ ਮਹਾਂਪੁਰਸ਼ ਦੀ ਸੰਗਤ ਮਿਲ ਗਈ ਕਿਸੇ ਬ੍ਰਹਮ ਵੇਤਾ ਪੁਰਸ਼ ਦੀ ਸੰਗਤ ਦਾ ਸੁਭਾਗ ਉਸ ਨੂੰ ਪ੍ਰਾਪਤ ਹੋ ਗਿਆ ਤੇ ਉਹਦੇ ਕੋਲੋਂ ਮਿਲਿਆ ਹੋਇਆ ਰੂਹਾਨੀ ਬ੍ਰਹਮ ਉਪਦੇਸ਼ ਉਸ ਨੇ ਜਦੋਂ ਧਿਆਨ ਨਾਲ ਸੁਣਿਆ ਨਿਮਰਤਾ ਨਾਲ ਸੁਣਿਆ ਸ਼ਰਧਾ ਨਾਲ ਸੁਣਿਆ ਸਭ ਕੁਝ ਬਦਲ ਗਿਆ ਉਹੀ ਜ਼ੁਲਮੀ ਬਿਰਤੀ ਵਾਲਾ ਬੰਦਾ ਉਹੀ ਕਰੂਰ ਬਿਰਤੀ ਵਾਲਾ ਔਗੁਣਾ ਭਰੀ ਮੈਲ ਵਾਲੀ ਬਿਰਤੀ ਵਾਲਾ ਬੰਦਾ ਦੂਜਿਆਂ ਨੂੰ ਦੁੱਖ ਦੇਣ ਵਾਲਾ ਦੂਜਿਆਂ ਲਈ ਬੇਚੈਨੀ ਅਸ਼ਾਂਤੀ ਦਾ ਕਾਰਨ ਬਣਨ ਵਾਲਾ ਬੰਦਾ ਆਪ ਵੀ ਆਨੰਦਿਤ ਹੋ ਗਿਆ ਆਪ ਵੀ ਸੁੱਖ ਦੀ ਅਵਸਥਾ ਵਿੱਚ ਚਲਾ ਗਿਆ ਸਦੀਵੀ ਸੰਤੁਸ਼ਟੀ ਵਿੱਚ ਚਲਾ ਗਿਆ ਤੇ ਹੁਣ ਉਹਦੇ ਸੰਪਰਕ ਵਿੱਚ ਜਿਹੜੇ ਆ ਰਹੇ ਨੇ ਉਹ ਵੀ ਉਹਦੇ ਕੋਲੋਂ ਭੈ ਪੀਤ ਨਹੀਂ ਹੋ ਰਹੇ ਬਲਕਿ ਉਹਦੇ ਨਾਲ ਮਿਲ ਕੇ ਉਹਨਾਂ ਨੂੰ ਵੀ ਸੁੱਖ ਦਾ ਭੇਦ ਸਮਝ ਆ ਰਿਹਾ ਇੱਕ ਕੁਸੰਗੀ ਪਛਤਾਵੇ ਭਰਿਆ ਨਮੋਸ਼ੀ ਭਰਿਆ ਵਾਤਾਵਰਨ ਜਿਹੜਾ ਆਲੇ ਦੁਆਲੇ ਬਣਿਆ ਹੋਇਆ ਸੀ ਉਹ ਸਤਸੰਗੀ ਵਾਤਾਵਰਨ ਬਣ ਗਿਆ ਉਹ ਸਤ ਪੁਰਸ਼ ਇਹਾਂ ਸੁੱਖ ਦੀ ਪ੍ਰਾਪਤੀ ਵੀ ਕਰ ਗਏ ਆਗੇ ਮੁੱਖ ਊਜਲ ਦਾ ਸੱਚ ਵੀ ਉਹਨਾਂ ਦੇ ਜੀਵਨ ਵਿੱਚ ਪ੍ਰਗਟ ਹੋ ਗਿਆ ਮਹਾਰਾਜ ਕਹਿੰਦੇ ਤੁਹਾਡੇ ਸਾਰਿਆਂ ਦੇ ਜੀਵਨ ਵਿੱਚ ਹੋ ਸਕਦਾ ਹੈ ਤੁਸੀਂ ਸਾਰੇ ਹੀ ਇਸ ਮਾਣ ਕਰਨ ਯੋਗ ਰੂਹਾਨੀ ਅਧਿਆਤਮਕ ਅਵਸਥਾ ਦੇ ਅਧਿਕਾਰੀ ਬਣ ਸਕਦੇ ਹੋ ਬਸ ਲੋੜ ਇਸ ਗੱਲ ਦੀ ਹੈ ਕਿ ਉਹਦੇ ਵਾਸਤੇ ਜਿਹੜੀ ਪਾਤਰਤਾ ਚਾਹੀਦੀ ਹੈ ਉਹਦੇ ਵਾਸਤੇ ਜਿਹੜੀ ਮਨੋ ਅਵਸਥਾ ਚਾਹੀਦੀ ਹੈ ਉਹ ਧਾਰਨ ਕਰਨ ਦੀ ਲੋੜ ਹੈ ਤੇ ਉਹ ਧਾਰਨ ਕਿਵੇਂ ਹੋਣੀ ਹੈ ਉਹਦੀ ਜੋਤ ਅੱਜ ਦੇ ਪਾਵਨ ਬਚਨ ਵਿੱਚ ਸਾਨੂੰ
भगत जी बख्शिश करते, कहते जो मैं कीता है ते जो मैनू अपने गुरुदेव को अपने महापुरुषों की संगत विचों प्राप्त होया है, ते जिसका सदका मेरे जीवन विच ए बख्शिश भरपूर आनंदमई नतीजे निकले ने, वो मैं तुहाडे नाल तुहाडे भले वास्ते सांझे करदा ताकि तुहाडा भी भला हो सके, तुहाडे ते भी बख्शिश का मीह वर सके। धन गुरु ग्रंथ साहिब की सिक्ख्या का गुरु प्यारियो इहो ही मूल मकसद है कि असी इस संसार विच कलयुगी बिरतियां दे अधीन विचरदे होए अपने जीवन विच रोंदियां धोंदियां नमोशी भरिया जिहड़ा समा पैपीत हो के चिंता सहम विच बतीत कर रहे हैं वह बदल जाए। जीवन साडा मरण हाकियां वांग हौके भरिया उदासी निराशता भरिया ना रवे, उहदे विच इक विस्मादी चढ़दी कला दा निडरता दा बेपरवाही दा आलम बन जावे। जीवना चंगा चंगा लगे सानू, जीवन विचों रस आवे, ये चाहते ने सतगुरु। इसे नू महाराज ने जीवन दान आखिया है। ये जीवन दान देन दा मकसद लैके ही गुरुदेव इत्थे आए, जिहदा बचन गुरुदेव दा बाणी विच बार बार आपां पढ़दे सुणदे, जी दान दे भगती लाएन हर स्यों लैन मिलाए। भगती विच ला के की दी? जीवन दाते दी, जिदे नालों विछड़ के सारा साडे जीवन विच हो रहा है नीरसता भरिया, उहदे नाल जोड़ के रस भरिया जीवन सानू बख्शन लई महापुरुष गुरुदेव आउंदे ने। भगत नामदेव जी भी इहो ही बचन करदे कि मेरे जिम्मे भी वाहिगुरु जी ने हुण इही परोपकारी सेवा लाती कि जो कुछ मैनू वाहिगुरु जी दे दर तों प्राप्त होया तुहानू ही मिल जाए। धन गुरु नानक साहब ने उन्हां दी उस जीवन अनुभव दी ए महान सिक्ख्या नू गुरबाणी दे विच दर्ज करके साडे भले लई सानू आग्या कीती, जुड़ जाओ इहदे नाल, इनू पढ़ो गाओ सुनो विचारो ते फिर कमाओ। पर यह सारा कुछ साहब कहंदे तां ही संभव होवेगा जे तुसी इहदे नाल अंदर दा प्यार अंदर दा लगाओ अंदर दी खिच बनाओगे, नहीं ते दुनिया भी बहुत कुछ जीवन नू आनंदमई बनाउण वास्ते कर्म करी जा रही है, उस दुनिया की भीड़ विच तुसी भी ए बाणी पढ़न सुनन दा गाउन दा विचारन दा कर्म करी जाओगे, ए महज कर्म बन के ही रह जाएगा, खड़ोत नहीं टुटनी, बख्शिश दा दर नहीं खुलना, उदों तर तक नहीं खुलना जिन्ना चिर तक अंदर दा लगाओ अंदर दा प्यार अंदर दा भरोसा अंदर दी श्रद्धा ए नहीं जागेगी। इसे करके सानू गुरबाणी दे धन गुरु ग्रंथ साहिब दे आदि विच ही बख्शिश होई बाणी जपती साहिब च ये फरमान जारी कर दिता गया, गावी है सुनी है अगे दी गल जिहड़ी आखी मन रखी है भाओ, ये शर्त नाल ला दिती गई है। गाउणा सुनना यह जरूरी है पर इस गाउण सुनन विचों जिहड़ा लाहे बंदा बख्शिश भरपूर नतीजा निकलना है, महाराज कहिंदे ओह हरक दे जीवन विच गाउण सुनन तों पढ़न तों बाद भी नहीं निकलदा। क्यों नहीं निकलदा? क्योंकि मन रखी है भाओ दी जिहड़ी अवस्था है ना वह शर्त जिहड़ी है वह साडे कोलों पूरी नहीं हुंदी। असीं भी बेगानिया वांग आने ओपरे ओपरे आने छेती छेती आए दुनियादारी की बिरती विच ही भर के इत्थे आए, दुनिया वाला वो संसारक रौला गौला साडियां सुरतियां विच साडी समझ विच साडे हिरदियां विच उदां ही चले जांदा, इत्थे आके भी ध्यान जिहड़ा है वह उधर ही क्योंकि लगाओ उधर है, खिच उधर दी बनी हुई है, भाओ उधर दा बनया होया, इसे करके बिरती भी उधर ही चेता भी उसे चीज है। इत्थे बैठ के भी दुनियादारी दियां गल्लां दुनियादारी वाली बिरती मन का खंडाओ उदा ही चलता है, पर गुरुदेव कहते
ਇਹਦੀ ਗੱਲ ਬੜੀ ਸਪਸ਼ਟ ਹੈ। ਜੀਵਨ ਦੀ ਆਦ ਜੁਗਾਦੀ ਇਹ ਮਰਿਆਦਾ ਹੈ, ਇਹ ਨਿਯਮ ਹੈ। ਜਿੱਥੇ ਤੁਹਾਡਾ ਲਗਾਓ ਹੋਵੇਗਾ, ਜਿੱਥੇ ਤੁਹਾਡੀ ਭੈ ਭਾਵਨੀ ਹੋਵੇਗੀ, ਜਿੱਥੇ ਤੁਹਾਡੀ ਪ੍ਰੀਤ ਹੋਵੇਗੀ, ਧਿਆਨ ਵੀ ਤੁਹਾਡਾ ਉੱਥੇ ਹੀ ਜਾਵੇਗਾ। ਇਹਦੀ ਕੋਈ ਬੜੀ ਲੰਬੀ ਚੌੜੀ ਵਿਆਖਿਆ ਦੀ ਜ਼ਰੂਰਤ ਨਹੀਂ। ਮਹਾਰਾਜ ਕਹਿੰਦੇ ਪਛਾਣ ਲਓ ਆਪਣੇ ਜੀਵਨ ਨੂੰ, ਕਦੀ ਆਪਣੀ ਸਵੈ ਪੜਚੋਲ ਕਰਕੇ ਦੇਖ ਲਿਆ ਕਰੋ, ਇੰਟਰੋਸਪੈਕਸ਼ਨ ਕਰੋਗੇ ਤੁਹਾਨੂੰ ਆਪਣੇ ਆਪ ਇਹ ਗੱਲ ਸਪਸ਼ਟ ਹੋਵੇਗੀ। ਜੇ ਤੁਸੀਂ ਸਮਝਣਾ ਚਾਹੋ ਤਾਂ ਕਿ ਜਿੱਥੇ ਵੀ ਤੁਹਾਡਾ ਲਗਾਓ ਹੁੰਦਾ, ਉਹ ਭਾਵੇਂ ਕਿਸੇ ਬੰਦੇ ਨਾਲ ਹੋਵੇ, ਇਸਤਰੀ ਪੁਰਸ਼ ਨਾਲ ਹੋਵੇ, ਭਾਵੇਂ ਉਹ ਧਨ ਪਦਾਰਥਾਂ ਨਾਲ ਹੋਵੇ, ਭਾਵੇਂ ਕਿਸੇ ਪਦਵੀ ਨਾਲ ਹੋਵੇ, ਭਾਵੇਂ ਕਿਸੇ ਵੀ ਹੋਰ ਤਰ੍ਹਾਂ ਦੇ ਸੁੱਖ ਸਾਧਨ ਨਾਲ ਹੋਵੇ, ਧਿਆਨ ਤੁਹਾਡਾ ਬਾਰ ਬਾਰ ਉੱਧਰ ਜਾਣਾ, ਚੇਤਾ ਤੁਹਾਨੂੰ ਬਾਰ ਬਾਰ ਉੱਧਰ ਹੀ ਆਉਣਾ। ਬਾਣੀ ਵਿੱਚ ਬੜੀ ਵਾਰੀ ਗੁਰੂ ਦੇਵ ਨੇ ਇਹ ਪ੍ਰਮਾਣ ਸਾਨੂੰ ਦਿੱਤੇ ਨੇ, ਸਾਡੀ ਮਨੋ ਅਵਸਥਾ ਦਾ ਅਹਿਸਾਸ ਕਰਾਉਣ ਵਾਸਤੇ। ਮਹਾਰਾਜ ਕਹਿੰਦੇ ਕਾਮੀ ਪੁਰਸ਼ ਨੂੰ ਕਾਮਨੀ ਦਾ ਹੀ ਚੇਤਾ ਆਉਂਦਾ, ਧਨ ਦੇ ਲੋਭੀ ਨੂੰ ਦਿਨੇ ਰਾਤ ਧਨ ਦੇ ਹੀ ਮਾਇਆ ਦੇ ਹੀ ਸੁਪਨੇ ਆਉਂਦੇ ਰਹਿੰਦੇ ਨੇ। ਮਾਂ ਨੂੰ ਆਪਣੇ ਪੁੱਤਰ ਨਾਲ ਲਗਾਓ ਹੈ, ਉਹਦਾ ਧਿਆਨ ਕੰਮ ਕਾਜ ਕਰਦਿਆਂ ਵੀ ਮਾਂ ਆਪਣੇ ਪੁੱਤਰ ਵੱਲ ਰਹਿੰਦਾ। ਇਸ ਤਰ੍ਹਾਂ ਦੇ ਅਣਗਿਣਤ ਪ੍ਰਮਾਣ ਸੱਚੇ ਪਾਤਸ਼ਾਹ ਹਜ਼ੂਰ ਨੇ ਬਾਣੀ ਵਿੱਚ ਸਮਝਾਏ ਨੇ, ਦਿੱਤੇ ਨੇ ਸਾਨੂੰ, ਤਾਂ ਕਿ ਸਾਨੂੰ ਇਹ ਗੱਲ ਦਾ ਅਹਿਸਾਸ ਹੋ ਸਕੇ ਕਿੱਥੇ ਫਰਕ ਰਹਿ ਜਾਂਦਾ, ਸਾਡਾ ਧਿਆਨ ਕਿਹੜੇ ਪਾਸੇ ਹੈ ਤੇ ਕਿਉਂ ਹੈ, ਵਾਹਿਗੁਰੂ ਜੀ ਵਾਲੇ ਪਾਸੇ ਧਿਆਨ ਕਿਉਂ ਨਹੀਂ ਹੈ, ਕਿਉਂ ਨਹੀਂ ਬਣ ਪਾ ਰਿਹਾ। ਮਹਾਰਾਜ ਕਹਿੰਦੇ ਇਹ ਮਨ ਰੱਖੀਏ ਭਾਉ ਦਾ ਜਿਹੜਾ ਸੱਚ ਹੈ ਨਾ, ਬਸ ਇਹਦੇ ਆਲੇ ਦੁਆਲੇ ਸਾਰੀ ਮਨੋ ਅਵਸਥਾ ਦੀ ਗੱਲ ਘੁੰਮਦੀ ਹੈ, ਤੁਹਾਡਾ ਲਗਾਓ ਕਿੱਥੇ ਹੈ। ਗੁਰਦੇਵ ਕਹਿੰਦੇ ਜਿੱਧਰ ਵੀ ਹੈ ਉਹਨੂੰ ਪ੍ਰਵਾਨ ਕਰ ਲਓ, ਜੇ ਮਾੜੇ ਪਾਸੇ ਵੀ ਹੈ ਨਾ, ਉਹਦੇ ਤੇ ਪਰਦਾ ਪਾਉਣ ਦੀ ਕੋਸ਼ਿਸ਼ ਨਾ ਕਰੋ। ਧਨ ਦੌਲਤ ਵੱਲ ਧਿਆਨ ਹੈ, ਪ੍ਰਵਾਨ ਕਰ ਲਓ ਇਸ ਗੱਲ ਨੂੰ। ਧੀਆਂ ਪੁੱਤਰਾਂ ਵੱਲ, ਪਰਿਵਾਰ ਵੱਲ ਧਿਆਨ ਹੈ, ਲੈ ਉਹ ਇਸ ਨੂੰ ਆਪਣੇ ਅਹਿਸਾਸ ਵਿੱਚ, ਆਪਣੇ ਅਨੁਭਵ ਵਿੱਚ। ਜੋ ਹੈ ਸੋ ਹੈ, ਉਹਨੂੰ ਐਜ ਸੱਚ ਉਸੇ ਤਰ੍ਹਾਂ ਪ੍ਰਵਾਨ ਕਰ ਲਓ। ਜੇ ਇਹ ਪ੍ਰਵਾਨਗੀ ਨਹੀਂ ਕਰਾਂਗੇ, ਜੇ ਇਸ ਸੱਚ ਨੂੰ ਇਸੇ ਰੂਪ ਦੇ ਵਿੱਚ ਪ੍ਰਵਾਨ ਨਹੀਂ ਕਰਾਂਗੇ, ਤਾਂ ਜਿਹੜੀ ਰੋਗ ਨੂੰ ਅਰੋਗਤਾ ਵਿੱਚ ਬਦਲਣ ਵਾਲੀ ਗੱਲ ਹੁੰਦੀ ਹੈ ਨਾ, ਉਹ ਨਹੀਂ ਹੋ ਸਕਦੀ। ਰੋਗੀ ਨੂੰ ਜੇ ਆਪਣੇ ਰੋਗ ਦਾ ਸੱਚ ਪ੍ਰਵਾਨ ਕਰਨਾ ਨਹੀਂ ਆਉਂਦਾ ਕਿ ਮੈਂ ਬਿਮਾਰ ਹਾਂ, ਮੈਂ ਰੋਗੀ ਹਾਂ, ਅਰੋਗਤਾ ਵਾਲੇ ਪਾਸੇ ਤੁਰਨ ਦੀ ਸੰਭਾਵਨਾ ਨਹੀਂ ਪੈਦਾ ਹੋ ਸਕਦੀ। ਇਹ ਗੱਲ ਤੇ ਸਾਨੂੰ ਆਮ ਹਰ ਇੱਕ ਬੰਦੇ ਨੂੰ ਸਮਝ ਵਿੱਚ ਆ ਸਕਦੀ। ਭੁੱਖ ਦਾ ਅਹਿਸਾਸ ਨਾ ਹੋਵੇ, ਰੋਟੀ ਦਾ ਚੇਤਾ ਨਹੀਂ ਆਉਂਦਾ, ਪਿਆਸ ਦਾ ਅਨੁਭਵ ਨਾ ਹੋਵੇ, ਪਿਆਸ ਸਾਨੂੰ ਤੜਪਾਵੇ ਨਾ, ਪਾਣੀ ਦਾ, ਪੀਣ ਵਾਲੇ ਪਦਾਰਥਾਂ ਦਾ ਚੇਤਾ ਨਹੀਂ ਆਵੇਗਾ। ਛੋਟੀਆਂ ਛੋਟੀਆਂ ਸਧਾਰਨ ਜ਼ਿੰਦਗੀ ਦੀਆਂ ਇਹ ਉਦਾਹਰਣਾਂ ਨੇ। ਮਹਾਰਾਜ ਕਹਿੰਦੇ ਇਹਨਾਂ ਨੂੰ ਵਿਚਾਰਿਆ ਕਰੋ, ਰੋਜ਼ ਆਪਣੀ ਸਵੈ ਪੜਚੋਲ ਕਰਦਿਆਂ ਆਪਣੀ ਮਨੋ ਅਵਸਥਾ ਦਾ ਸੱਚ ਲੱਭਣ ਦੀ ਕੋਸ਼ਿਸ਼ ਕਰਿਆ ਕਰੋ। ਦੂਜੇ ਸਾਡੇ ਬਾਰੇ ਕੀ ਕਹਿੰਦੇ ਨੇ, ਦੂਜਿਆਂ ਦੀ ਸਾਡੇ ਬਾਰੇ ਕੀ ਰਾਏ ਹੈ, ਉਸ ਨੂੰ ਮਹੱਤਵਪੂਰਨ ਮਤ ਜਾਣੋ। ਜੋ ਕੁਝ ਤੁਹਾਡਾ ਤੁਹਾਨੂੰ ਪਤਾ ਲੱਗੇਗਾ ਉਹ ਹੀ ਮਹੱਤਵਪੂਰਨ ਹੈ, ਉਹਦੇ ਤੇ ਪੜਦਾ ਮਤ ਪਾਓ। ਉਹਦੇ ਤੇ ਨਮੋਸ਼ੀ ਦੀ ਵੀ ਲੋੜ ਨਹੀਂ, ਉਹਦੇ ਤੇ ਪਛਤਾਉਣ ਦੀ ਵੀ ਲੋੜ ਨਹੀਂ, ਹੀਣ ਭਾਵਨਾ ਵਿੱਚ ਜਾਣ ਦੀ ਵੀ ਲੋੜ ਨਹੀਂ। ਬਸ ਉਹਨੂੰ ਪ੍ਰਵਾਨ ਕਰਕੇ ਉਸ ਨੂੰ ਬਦਲਣ ਵਾਸਤੇ ਪਾਸੇ ਯਤਨਸ਼ੀਲ ਹੋ ਜਾਓ, ਉਦਮਸ਼ੀਲ ਹੋ ਜਾਓ। ਮਹਾਰਾਜ ਕਹਿੰਦੇ ਉਹ ਜਿਹੜਾ ਇਸ ਅਗਿਆਨਤਾ ਦਾ, ਨਾ ਸਮਝੀ ਦਾ, ਬੁਰਾਈਆਂ ਦੇ ਪ੍ਰਭਾਵ ਦਾ ਅਹਿਸਾਸ ਅਨੁਭਵ ਹੈ, ਉਹ ਵੀ ਆਪਣੇ ਆਪ ਬਹੁਤੀ ਵਾਰੀ, ਕਿਉਂਕਿ ਸਾਨੂੰ ਸੁਭਾਅ ਨਹੀਂ ਹੈ ਇੰਟਰੋਸਪੈਕਸ਼ਨ ਕਰਨ ਦਾ, ਮਹਾਰਾਜ ਕਹਿੰਦੇ ਉਹ ਵੀ ਤੁਸੀਂ ਜੇ ਮੇਰੇ ਕੋਲ ਚੱਲ ਕੇ ਆ ਜਾਓ ਤੇ ਮੈਂ ਤੁਹਾਨੂੰ ਉਹ ਵੀ ਜਾਂਚ ਸਿਖਾ ਦਿਆਂਗਾ। ਆਪਾਂ ਚੀਨਣ ਦੀ ਜਾਂਚ ਵੀ ਮਹਾਰਾਜ ਕਹਿੰਦੇ ਮੈਂ ਤੁਹਾਨੂੰ ਸਿਖਾ ਦਿਆਂਗਾ, ਬਸ ਮੇਰੇ ਕੋਲ ਆਓ ਤੇ ਆਓ ਇਮਾਨਦਾਰੀ ਨਾਲ, ਨੇਕ ਨੀਤੀ ਨਾਲ ਆਓ। ਤੇ ਅਗਲੀ ਗੱਲ ਜਿਹੜੀ ਇਹਦੇ ਵਿੱਚ ਰਹਾਉ ਦੀ ਪੰਕਤੀ ਵਿੱਚ ਭਗਤ ਜੀ ਨੇ ਸਾਨੂੰ ਬਖਸ਼ਿਸ਼ ਕੀਤੀ, ਨਿਮ ਕੇ ਆਓ, ਨਿਮਰਤਾ ਵਿੱਚ ਆਓ, ਝੁਕ ਕੇ ਆਓ। ਇਹੀ ਗੱਲ ਸਭ ਤੋਂ ਕਠਿਨ ਹੈ ਗੁਰੂ ਪਿਆਰਿਓ,
ਅਸੀਂ ਮਨੁੱਖ ਕਹਾਉਣ ਵਾਲੇ ਸਾਡੇ ਜੀਵਨ ਦਾ ਇੱਕ ਬਹੁਤ ਹੈਰਾਨਕੁਨ ਸੱਚ ਇਹ ਹੈ, ਸਾਡੇ ਸੁਭਾਅ ਵਿੱਚ ਇਹ ਗੱਲ ਬਹੁਤ ਗਹਿਰਾਈ ਤੱਕ ਪਈ ਹੋਈ ਹੈ, ਅਸੀਂ ਝੁਕਾਉਣਾ ਜਾਣਦੇ ਹਾਂ, ਝੁਕਣਾ ਨਹੀਂ ਜਾਣਦੇ। ਜ਼ਿੰਦਗੀ ਦੇ ਆਦਿ ਤੋਂ ਲੈ ਕੇ ਅੰਤ ਤੱਕ ਸਾਡੇ ਅੰਦਰ ਇੱਕ ਅਜੀਬ ਕਿਸਮ ਦੀ ਇਹ ਸੱਚਾਈ ਭਰੀ ਅਵਸਥਾ ਪਈ ਹੈ। ਇਹ ਸੱਚ ਹੈ, ਸਾਡੀ ਹਉਮ ਹੈ, ਸਾਡਾ ਹੰਕਾਰ ਜਿਹੜਾ ਸਾਡੇ ਜੀਵਨ ਦੇ ਨਾਲ ਹੀ ਸਾਡੇ ਕਰਤਾ ਪੁਰਖ ਵੱਲੋਂ ਸਾਡੇ ਅੰਦਰ ਪਾ ਦਿੱਤਾ ਗਿਆ, ਉਹ ਸਾਨੂੰ ਝੁਕਣ ਨਹੀਂ ਦਿੰਦਾ। ਸਾਹਿਬ ਨੇ ਬਚਨ ਕੀਤਾ, ਜਿਨ ਰਚ ਰਚਿਆ ਪੁਰਖ ਵਿਧਾਤਿਆ ਹੈ, ਨਾਲੇ ਹਉਮੈ ਪਾਈ। ਉਹ ਜਿਹੜੀ ਹਉਮੈ ਸਾਡੇ ਅੰਦਰ ਪਾ ਦਿੱਤੀ ਹੈ ਨਾ, ਉਹ ਜ਼ਿੰਦਗੀ ਵਿੱਚ ਕਦੀ ਝੁਕਣ ਨਹੀਂ ਦਿੰਦੀ। ਦੂਜੇ ਹੀ ਸਾਡੇ ਸਾਹਮਣੇ ਝੁਕਣ, ਇਹੀ ਚਾਹੁੰਦੇ ਹਾਂ ਅਸੀਂ, ਸਾਨੂੰ ਝੁਕਣਾ ਪੈ ਜਾਏ। ਹਾਂ, ਇਹ ਤਾਂ ਹੁੰਦਾ ਕਿ ਜਦੋਂ ਅੱਤ ਦੀ ਮਜਬੂਰੀ ਹੋ ਜਾਏ, ਜਦੋਂ ਸਾਡੇ ਹੱਥ ਖੜੇ ਹੋ ਜਾਣ, ਜਦੋਂ ਸਾਨੂੰ ਲੱਗੇ ਕਿ ਹੁਣ ਇਸ ਵੇਲੇ ਹੋਰ ਕੋਈ ਚਾਰਾ ਨਹੀਂ ਹੈ, ਹੋਰ ਕੋਈ ਤਰੀਕਾ ਸਾਡੇ ਕੰਮ ਨਹੀਂ ਆ ਸਕਦਾ, ਫਿਰ ਅਸੀਂ ਝੁਕਦੇ ਹਾਂ। ਪਰ ਉਸ ਝੁਕਣ ਦੇ ਵਿੱਚ ਵੀ ਮੌਕਾ ਪ੍ਰਸਤੀ ਹੁੰਦੀ ਹੈ, ਖੁਦਗਰਜ਼ੀ ਹੁੰਦੀ ਹੈ, ਮੌਕਾ ਸੰਭਾਲੋ। ਕਹਾਵਤਾਂ ਬਣਾਈਆਂ ਹੋਈਆਂ ਸਿਆਣਿਆਂ ਨੇ, ਗਾਉਂ ਭਨਾਵੇ ਜਾਉਂ, ਹੋਰ ਵੀ ਬੜੀਆਂ ਕਹਾਵਤਾਂ ਨੇ। ਅਸੀਂ ਗਰਜ਼ ਵੇਲੇ, ਆਪਣੇ ਮਤਲਬ ਵੇਲੇ, ਅੱਤ ਦੀ ਖੁਸ਼ਾਮਦ, ਅੱਤ ਦੀ ਚਾਪਲੂਸੀ, ਅੱਤ ਦਾ ਝੁਕਣਾ, ਇਹ ਆਪਣੇ ਜੀਵਨ ਢੰਗ ਵਿੱਚ ਲੈ ਆਉਂਦੇ ਹਾਂ। ਪਰ ਉਹ ਝੁਕਣਾ ਸਹੀ ਅਰਥਾਂ ਵਿੱਚ ਝੁਕਣਾ ਨਹੀਂ ਹੁੰਦਾ, ਉਹ ਤੇ ਮੌਕਾ ਪ੍ਰਸਤੀ ਹੁੰਦੀ ਹੈ, ਮਤਲਬ ਕੱਢਣਾ ਹੈ। ਅੰਦਰ ਪਿਆਰ ਨਹੀਂ ਹੈ, ਅੰਦਰ ਲਗਾਓ ਨਹੀਂ ਹੈ, ਅੰਦਰ ਸਤਿਕਾਰ ਨਹੀਂ ਹੈ, ਸਿਰਫ ਮਜਬੂਰੀ ਹੈ। ਮਹਾਰਾਜ ਕਹਿੰਦੇ ਇਹ ਝੁਕਣਾ ਝੁਕਣਾ ਨਹੀਂ, ਗੁਰੂ ਦੇ ਦਰ ਤੇ ਇਸ ਤਰ੍ਹਾਂ ਦਾ ਝੁਕਣਾ ਤੁਹਾਡੇ ਲਈ ਲਾਹੇਵੰਦਾ ਨਹੀਂ ਹੋ ਸਕਦਾ, ਤੁਹਾਡੇ ਜੀਵਨ ਵਿੱਚ ਕਾਰਗਰ ਨਹੀਂ ਹੋ ਸਕਦਾ, ਅਰਥ ਭਰਪੂਰ ਨਹੀਂ ਹੋ ਸਕਦਾ। ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣਨ ਵਾਸਤੇ ਜਿਹੜੀ ਝੁਕਣ ਦੀ ਅਵਸਥਾ ਚਾਹੀਦੀ ਹੈ, ਉਹ ਇਸ ਤਰ੍ਹਾਂ ਦੇ ਦੰਭ ਪਖੰਡ ਦਿਖਾਵੇ ਵਾਲੀ ਇਹ ਕੰਮ ਨਹੀਂ ਜੇ ਆਉਣੀ। ਸੱਚੀ ਮੁੱਚੀ ਝੁਕਣਾ ਜਿਹੜਾ ਕਿ ਸਾਨੂੰ ਨਹੀਂ ਆਉਂਦਾ। ਇਸੇ ਕਰਕੇ ਗੁਰੂ ਦੇਵ ਕਹਿੰਦੇ ਗੁਰੂ ਦਾ ਸਿੱਖ ਬਣਨਾ, ਗੁਰੂ ਦਾ ਬਣਨਾ ਇਹ ਜਿਉਂਦਿਆਂ ਮਰਨਾ ਹੈ। ਇਹ ਕਿਸੇ ਵਿਰਲੇ ਵਿਰਲੇ ਪੂਜ ਭਾਈ ਲਹਿਣਾ ਜੀ ਵਰਗਿਆਂ ਨੂੰ ਆ ਜਾਂਦਾ ਹੈ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵਰਗਿਆਂ ਨੂੰ ਆ ਜਾਂਦਾ ਹੈ, ਤੇ ਫਿਰ ਸਭ ਕੁਛ ਬਦਲ ਜਾਂਦਾ। ਭਗਤ ਨਾਮਦੇਵ ਜੀ ਬਚਨ ਕਰਦੇ ਇਹ ਕਰਨਾ ਸਿੱਖੋ, ਹਰੇ ਨਮਸਤੇ ਹਰੇ ਨਮ ਹਰੇ ਨਮਸਤੇ ਹਰੇ ਨਮ ਹਰ ਹਰ ਕਰਤ ਨਹੀਂ ਦੁੱਖ ਜਮ। ਕਹਿੰਦੇ ਉਹ ਹਰੀ, ਉਹ ਵਾਹਿਗੁਰੂ, ਉਹਦੇ ਸਾਹਮਣੇ ਮੈਂ ਨਮਸਕਾਰ ਕਰਦਾ, ਮੈਂ ਉਸ ਦੀ ਨਮਸਕਾਰ ਉਹਦੇ ਸਾਹਮਣੇ ਝੁਕਦਾ। ਨਮਸਕਾਰ ਦਾ ਮਤਲਬ ਹੀ ਇਹ ਹੁੰਦਾ ਹੈ, ਅੰਦਰ ਦੇ ਪਿਆਰ ਸਤਿਕਾਰ ਨਾਲ, ਅੰਦਰ ਦੀ ਸ਼ਰਧਾ ਨਾਲ ਝੁਕਣਾ। ਨਮਸਕਾਰ ਦਾ ਅਰਥ ਇਹ ਹੈ, ਸਤਿਕਾਰ ਨਾਲ, ਸ਼ਰਧਾ ਨਾਲ ਝੁਕ ਕੇ ਜਿਹਦੇ ਸਾਹਮਣੇ ਝੁਕਿਆ ਗਿਆ, ਉਸ ਦੀ ਮਹਾਨਤਾ ਨੂੰ, ਉਸ ਦੀ ਪਰਿਪੂਰਨਤਾ ਨੂੰ, ਉਸ ਦੇ ਬਾਹੂਬਲ ਨੂੰ, ਉਹਦੀ ਸਮਰੱਥਾ ਨੂੰ ਅਸੀਂ ਪ੍ਰਵਾਨ ਕਰਦੇ ਹਾਂ, ਤੇ ਆਪਣੀ ਅਸਮਰੱਥਾ ਨੂੰ, ਪ੍ਰਵਾਨ ਕਰਦੇ ਹਾਂ। ਮੈਂ ਅਸਮਰੱਥ ਹਾਂ, ਤੁਸੀਂ ਸਮਰੱਥ ਹੋ, ਮੈਨੂੰ ਅਸਮਰੱਥ ਨੂੰ ਆਪਣੇ ਲੜ ਲਾ ਕੇ ਉਸ ਤਰ੍ਹਾਂ ਦਾ ਬਣਾ ਲਓ ਜਿਸ ਤਰ੍ਹਾਂ ਦਾ ਮੈਨੂੰ ਬਣਨਾ ਚਾਹੀਦਾ ਹੈ। ਮੈਨੂੰ ਨਹੀਂ ਬਣਨਾ ਆ ਰਿਹਾ, ਮੈਨੂੰ ਨਹੀਂ ਜਾਚ ਆ ਰਹੀ, ਮੇਰੀ ਸਮਝ ਨਹੀਂ ਕੰਮ ਕਰ ਰਹੀ, ਮੇਰੀ ਸਮਰੱਥਾ ਨਹੀਂ ਕਾਰਗਰ ਸਿੱਧ ਹੋ ਰਹੀ। ਮੈਨੂੰ ਜਿਸ ਤਰ੍ਹਾਂ ਦਾ ਬਣਨਾ ਚਾਹੀਦਾ, ਜਿਸ ਤਰ੍ਹਾਂ ਦਾ ਜੀਵਨ ਜਿਉਣਾ ਚਾਹੀਦਾ, ਜਿਸ ਤਰ੍ਹਾਂ ਦੇ ਆਨੰਦਮਈ ਨਤੀਜਿਆਂ ਦੀ ਮੇਰੀ ਇੱਛਾ ਹੈ ਪ੍ਰਾਪਤ ਕਰਨ ਦੀ, ਉਹ ਮੇਰੇ ਕੋਲੋਂ ਉਸ ਤਰ੍ਹਾਂ ਦੀ ਜੀਵਨ ਅਵਸਥਾ ਬਣਾ ਕੇ ਨਹੀਂ ਪ੍ਰਾਪਤ ਕੀਤੀ ਜਾ ਰਹੀ। ਗੁਰੂਦੇਵ ਜੀਓ, ਇਹ ਮੇਰੇ ਕਰਤਾ ਪੁਰਖ ਜੀਓ, ਮੈਂ ਹੁਣ ਹਾਰ ਹੁੱਟ ਕੇ ਤੁਹਾਡੀ ਸ਼ਰਨ ਵਿੱਚ ਆਇਆ,
ਝੁਕਦਾ ਤੁਹਾਡੇ ਅੱਗੇ, ਸਮਰਪਿਤ ਕਰਦਾ ਆਪਣਾ ਆਪਾ, ਆਪਣੀ ਮਤ, ਆਪਣੀ ਸਮਝ, ਆਪਣੀ ਸਮਰੱਥਾ। ਹੁਣ ਮੈਂ ਨਹੀਂ ਵਰਤਦਾ ਇਸ ਨੂੰ, ਹੁਣ ਤੁਸੀਂ ਇਸ ਨੂੰ ਪ੍ਰਵਾਨ ਕਰ ਲਓ। ਜਿੱਦਾਂ ਦੇ ਵੀ ਹਾਂ ਅਸੀਂ ਮੈਲੀ ਮਤ ਵਾਲੇ ਹਾਂ, ਔਗਣਾ ਭਰੀ ਮਤ ਵਾਲੇ ਹਾਂ, ਆਪਣੇ ਬਲ ਨੂੰ ਗਲਤ ਤਰੀਕੇ ਨਾਲ ਵਰਤਣ ਵਾਲੇ ਹਾਂ, ਮੈਂ ਪ੍ਰਵਾਨ ਕਰਦਾ, ਪਰ ਤੁਹਾਡੇ ਅੱਗੇ ਝੋਲੀ ਅੱਡਦਾ, ਨਮਸਕਾਰ ਕਰਦਾ ਤੁਹਾਡੇ ਅੱਗੇ, ਝੁੱਕ ਕੇ ਬੇਨਤੀਆਂ ਤਰਲੇ ਕਰਦਾ, ਕਿਰਪਾ ਕਰੋ ਹੁਣ ਇਸ ਮੇਰੀ ਮਤ ਦੀ, ਮੇਰੇ ਬਲ ਦੀ ਇਹੋ ਜਿਹੀ ਘਾੜਤ ਘੱਟ ਦਿਓ ਜਿਹੜੀ ਪ੍ਰਵਾਨ ਚੜ ਜਾਏ, ਜਿਹਦੇ ਵਿੱਚੋਂ ਬਖਸ਼ਿਸ਼ ਭਰਪੂਰ ਆਨੰਦਮਈ ਨਤੀਜੇ ਨਿਕਲ ਸਕਣ। ਮੈਂ ਤਾਂ ਹਾਰ ਹੁੱਟ ਕੇ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਪਾਵੇਂ ਮਾਰ ਆ ਗਿਆ। ਇਹ ਟੋਟਲ ਸਰੈਂਡਰ ਜਿਹੜਾ ਹੈ, ਔਰ ਅੰਦਰ ਦੀ ਇਮਾਨਦਾਰੀ ਨਾਲ ਕੀਤਾ ਹੋਇਆ ਇਹ ਜਿਹੜਾ ਸਮਰਪਣ ਹੈ, ਮਹਾਰਾਜ ਕਹਿੰਦੇ ਇਹਦੇ ਵਿੱਚੋਂ ਜੋ ਨਤੀਜਾ ਨਿਕਲਦਾ ਹੈ, ਹਰ ਹਰ ਕਰਤ ਨਹੀਂ ਦੁੱਖ ਜਮਾ। ਵਾਹਿਗੁਰੂ ਜੀ ਦਾ ਓਟ ਆਸਰਾ ਤੇ ਵਾਹਿਗੁਰੂ ਜੀ ਦਾ ਸਿਮਰਨ, ਵਾਹਿਗੁਰੂ ਜੀ ਦੀ ਪਿਆਰ ਯਾਦ। ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਇਹਦੇ ਵਿੱਚੋਂ ਨਤੀਜੇ ਨਿਕਲਦੇ ਨੇ, ਨਹੀਂ ਦੁੱਖ ਜਮਾ। ਨਾ ਇਸ ਸੰਸਾਰ ਦਾ ਜੀਵਨ ਬਸਰ ਕਰਦਿਆਂ ਕੋਈ ਦੁੱਖ ਚਿੰਤਾ ਤੁਹਾਡੇ ਜੀਵਨ ਵਿੱਚ ਰਹੇਗਾ, ਤੇ ਨਾ ਹੀ ਜਿਹੜਾ ਸਭ ਤੋਂ ਵੱਡਾ ਦੁੱਖ, ਸਭ ਤੋਂ ਵੱਡਾ ਭੈਭੀਤ ਕਰਨ ਵਾਲਾ ਡਰ, ਸਹਿਮ, ਜਮਾਂ ਦਾ, ਮੌਤ ਦਾ ਡਰ, ਮਹਾਰਾਜ ਕਹਿੰਦੇ ਉਹ ਵੀ ਮੁੱਕ ਜਾਏਗਾ। ਪੂਰਨ ਤੌਰ ਤੇ ਨਿਡਰਤਾ, ਪੂਰਨ ਤੌਰ ਤੇ ਨਿਰਭੈਤਾ, ਪੂਰਨ ਤੌਰ ਤੇ ਬੇਪਰਵਾਹੀ, ਮਸਤੀ, ਇਹ ਇਸ ਭਜਨ ਬੰਦਗੀ ਦਾ ਤੇ ਇਸ ਨਮਸਕਾਰ ਕਰਨ ਦਾ, ਝੁਕਣ ਦਾ, ਸਮਰਪਿਤ ਹੋਣ ਦਾ ਨਤੀਜਾ ਹੈ। ਭਗਤ ਨਾਮਦੇਵ ਜੀ ਕਹਿੰਦੇ ਮੇਰੇ ਜੀਵਨ ਤੇ ਨਿਕਲ ਗਿਆ, ਮੈਂ ਤੇ ਇਸ ਮਾਣ ਕਰਨ ਯੋਗ ਬਖਸ਼ਿਸ਼ ਵਾਲੀ ਅਵਸਥਾ ਆਪਣੀ ਝੋਲੀ ਪਵਾ ਲਈ ਹੈ। ਇਹ ਕਾਰਜ ਕਰਕੇ, ਇਹ ਅਵਸਥਾ ਧਾਰਨ ਕਰਕੇ, ਨਮਸਕਾਰ ਕਰਨ ਦੀ, ਝੁਕਣ ਦੀ ਤੇ ਸਿਮਰਨ ਦੀ, ਜੇ ਤੁਸੀਂ ਕਰ ਲਓਗੇ ਤੇ ਤੁਹਾਡੇ ਜੀਵਨ ਵਿੱਚ ਵੀ ਹਰ ਹਰ ਕਰਤ ਨਹੀਂ ਦੁੱਖ ਜਮਾ ਇਹ ਅਵਸਥਾ ਬਣ ਜਾਏਗੀ। ਹਰ ਇੱਕ ਦੇ ਜੀਵਨ ਵਿੱਚ ਬਣਨ ਦੀ ਸੰਭਾਵਨਾ ਹੈ। ਕੋਈ ਇਸ ਸੰਸਾਰ ਦਾ ਮਨੁੱਖ, ਅਮੀਰ ਗਰੀਬ, ਬੱਚਾ ਬੁੱਢਾ, ਉੱਚੀ ਨੀਵੀਂ, ਜ਼ਾਤ ਕਹੇ ਜਾਣ ਵਾਲਾ, ਮਹਾਰਾਜ ਕਹਿੰਦੇ ਹਰ ਇੱਕ ਦੇ ਜੀਵਨ ਵਿੱਚ ਇਹ ਪਈ ਹੈ ਸੰਭਾਵਨਾ ਕਿ ਉਹ ਆਪਣੇ ਜੀਵਨ ਨੂੰ ਨੀਰਸਤਾ ਤੋਂ ਕੱਢ ਕੇ ਆਤਮਕ ਰਸ ਦਾ ਭਾਗੀ ਬਣਾ ਸਕੇ। ਸਾਹਿਬ ਕਹਿੰਦੇ ਇਹ ਬਣਦਾ ਆਇਆ, ਪ੍ਰਮਾਣ ਦੇ ਕੇ ਸਾਨੂੰ, ਉਹਨਾਂ ਦੀਆਂ ਉਦਾਹਰਣਾਂ ਦੇ ਕੇ ਜਿਨ੍ਹਾਂ ਨੂੰ ਇਹ ਦਾਤ ਪ੍ਰਾਪਤ ਹੋਈ, ਸਾਨੂੰ ਇਸ ਅਵਸਥਾ ਦਾ ਧਾਰਨੀ ਬਣਨ ਦੀ ਪ੍ਰੇਰਨਾ ਦਿੰਦੇ। ਸਾਹਿਬ ਕਹਿੰਦੇ ਹਰ ਕੋ ਨਾਮ ਲੈ, ਹਰ ਹਰ ਕਰਤ ਮਿਟਾਏ ਸਭ ਭਰਮਾ। ਸਾਹਿਬ ਜੀ ਕਹਿੰਦੇ ਜਿਹੜੇ ਜਿਹੜੇ ਵੀ ਵਾਹਿਗੁਰੂ ਜੀ ਦਾ ਨਾਮ ਸਿਮਰਨ ਕਰਦੇ ਨੇ, ਉਹਨਾਂ ਦੇ ਜੀਵਨ ਵਿੱਚੋਂ ਭਰਮ ਭੁਲੇਖਿਆਂ ਦੇ ਨਾਲ ਬਣੀ ਹੋਈ ਭਟਕਣਾ, ਬੇਚੈਨੀ, ਅਸ਼ਾਂਤੀ, ਭਰਮ ਭੁਲੇਖਿਆਂ ਦਾ ਮਤਲਬ ਜੋ ਕੁਝ ਕਰਨਾ ਲੋੜੀਂਦਾ ਉਹ ਕੀ ਹੈ, ਜੋ ਕੁਝ ਅਯੋਗ ਹੈ ਉਹ ਕੀ ਹੈ, ਇਹਦਾ ਨਿਰਣਾ ਕਰਨ ਦੀ ਜਾਚ ਨਾ ਆਵੇ, ਯੋਗ ਅਯੋਗ ਦੀ, ਪਾਪ ਪੁੰਨ ਦੀ ਪਛਾਣ ਕਰਨ ਦੀ ਜਾਚ ਨਾ ਆਵੇ, ਤੇ ਬਿਨਾਂ ਹੀ ਸੋਚੇ ਸਮਝੇ ਜੋ ਕੁਝ ਅਸੀਂ ਕਰੀ ਜਾਈਏ ਉਹਦੇ ਵਿੱਚੋਂ ਨਤੀਜੇ ਜੋ ਨਿਕਲਣ ਉਹਦੇ ਲਈ ਰੋਈ ਧੋਈ ਵੀ ਜਾਈਏ ਪਰ ਪਤਾ ਨਾ ਲੱਗੇ, ਇਹਨੂੰ ਭਰਮ ਭੁਲੇਖਾ। ਮਹਾਰਾਜ ਕਹਿੰਦੇ ਉਹ ਭਰਮ ਭੁਲੇਖੇ ਤੇ ਉਹਨਾਂ ਵਿੱਚੋਂ ਨਿਕਲਣ ਵਾਲੀ ਭਟਕਣਾ, ਬੇਚੈਨੀ ਮੁੱਕ ਜਾਂਦੀ ਹੈ। ਹਰ ਕੋ ਨਾਮ ਲੈ ਉੱਤਮ ਧਰਮਾ, ਮਹਾਰਾਜ ਕਹਿੰਦੇ ਇਸ ਕਰਕੇ ਮੈਂ ਕਹਿੰਦਾ ਵਾਹਿਗੁਰੂ ਜੀ ਦਾ ਨਾਮ ਲਿਆ ਕਰੋ, ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰੋ, ਹਰ ਕੋ ਨਾਮ ਲੈ, ਲਿਆ ਕਰੋ ਨਾਮ। ਔਰ ਸਾਹਿਬ ਕਹਿੰਦੇ ਉੱਤਮ ਧਰਮਾ, ਇਹੋ ਹੀ ਸਭ ਤੋਂ ਉੱਤਮ ਧਰਮ ਹੈ, ਇਹੋ ਹੀ ਸਭ ਤੋਂ ਉੱਤਮ ਮਰਿਆਦਾ ਹੈ, ਇਹੋ ਹੀ ਸਭ ਤੋਂ ਉੱਤਮ ਨਿਯਮ ਹੈ ਇਸ ਮਨੁੱਖਾ ਜੀਵਨ ਦਾ, ਕਿ ਤੁਹਾਨੂੰ ਉੱਠਦਿਆਂ, ਬੈਠਦਿਆਂ, ਸੌਂਦਿਆਂ, ਜਾਗਦਿਆਂ, ਹਰ ਕੁਛ ਵੀ ਕਰਦਿਆਂ ਵਾਹਿਗੁਰੂ ਜੀ ਦੀ ਪਿਆਰ ਯਾਦ, ਵਾਹਿਗੁਰੂ ਜੀ ਦਾ ਚੇਤਾ, ਵਾਹਿਗੁਰੂ ਜੀ ਦੇ ਗੁਣਾਂ ਦਾ ਚਿੰਤਨ, ਇਹ ਦਾਤ ਤੁਹਾਨੂੰ ਪ੍ਰਾਪਤ ਹੋ ਜਾਏ। ਇਹ ਤੁਹਾਡੇ ਜੀਵਨ ਦਾ ਸਭ ਤੋਂ ਉੱਤਮ ਧਰਮ, ਨਿਯਮ, ਕੰਮ, ਮਕਸਦ। ਇਹਦੇ ਵਿੱਚੋਂ ਸਾਹਿਬ ਕਹਿੰਦੇ ਬਖਸ਼ਿਸ਼ ਭਰਪੂਰ ਨਤੀਜੇ ਨਿਕਲਦੇ ਨੇ। ਹਰ ਹਰ ਕਰਤ ਜਾਤ ਕੁੱਲ ਹਰੀ। ਹੁਣ ਇਹ ਵੀ ਇੱਕ ਬਹੁਤ ਵੱਡਾ ਮਸਲਾ ਹੈ ਨਾ ਸਾਡੇ ਮਨੁੱਖੀ ਸਮਾਜ ਦਾ, ਅਸੀਂ ਵੰਡ ਦਿੱਤਾ
ਜਾਤਾਂ ਪਾਤਾਂ ਵਿੱਚ ਮਨੁੱਖਾਂ ਨੂੰ ਮਨੁੱਖੀ ਸਮਾਜ ਨੂੰ ਤੇ ਉਹਨਾਂ ਆਪੇ ਹੀ ਬਣਾਈਆਂ ਹੋਈਆਂ ਨਾ ਸਮਝੀ ਵਿੱਚੋਂ ਹਉਮੈ ਵਿੱਚੋਂ ਜਾਤਾਂ ਪਾਤਾਂ ਦੇ ਵਖਰੇਵੇਂ ਕਰਕੇ ਕਿਸੇ ਨੂੰ ਸਮਾਜ ਵਿੱਚੋਂ ਅਸੀਂ ਤ੍ਰਿਸਕਾਰ ਵਾਲੀ ਹਾਲਤ ਵਿੱਚ ਪਹੁੰਚਾ ਦਿੱਤਾ ਤੇ ਆਪਣੇ ਆਪ ਨੂੰ ਸ੍ਰੇਸ਼ਟ ਕੁੱਲ ਦੇ ਜਾਣ ਕੇ ਹੰਕਾਰ ਵਿੱਚ ਭਰਿਆ ਆਪਣੀ ਪੂਜਾ ਮਾਨਤਾ ਦਾ ਹੀ ਆਹਰ ਕਰਦੇ। ਗੁਰੂ ਦੇਵ ਕਹਿੰਦੇ ਇਸ ਨਿੰਮੋ ਝੂਣੀ ਅਵਸਥਾ ਵਿੱਚੋਂ ਜਿਹਦੇ ਵਿੱਚ ਇਹ ਹੰਕਾਰ ਕਰਨ ਵਾਲੇ ਅਖੌਤੀ ਉੱਚੀ ਜਾਤ ਵਾਲਿਆਂ ਨੇ ਨੀਵੇਂ ਕੁੱਲ ਦੇ ਕਹਿ ਕਹਿ ਕੇ ਨੀਵੀਂ ਜਾਤ ਦੇ ਕਹਿ ਕਹਿ ਕੇ ਤ੍ਰਿਸਕਾਰਿਆ ਅਪਮਾਨਿਤ ਕੀਤਾ ਉਹਨਾਂ ਦੇ ਜੀਵਨ ਦਾ ਮਾਣ ਸਤਿਕਾਰ ਖੋਇਆ ਉਹਨਾਂ ਦੇ ਜੀਵਨ ਦਾ ਇੱਥੋਂ ਤੱਕ ਕਿ ਜਿਹੜਾ ਮਨੁੱਖੀ ਜੀਵਨ ਦਾ ਮਕਸਦ ਵਾਹਿਗੁਰੂ ਜੀ ਨੂੰ ਯਾਦ ਕਰਨਾ ਉਹਨੂੰ ਯਾਦ ਕਰਨ ਦੀ ਉਹਦੀਆਂ ਸਿਫਤਾਂ ਪੜ੍ਹਨ ਸੁਣਨ ਦੀ ਧਰਮ ਗ੍ਰੰਥ ਪੜ੍ਹਨ ਸੁਣਨ ਦੀ ਧਰਮ ਅਸਥਾਨ ਤੇ ਜਾਣ ਦੇ ਦਾ ਹੱਕ ਵੀ ਖੋ ਲਿਆ। ਗੁਰੂ ਦੇਵ ਕਹਿੰਦੇ ਜੇ ਕਿਤੇ ਉਹਨਾਂ ਦੇ ਜੀਵਨ ਵਿੱਚ ਸੁਭਾਗੀ ਅਵਸਥਾ ਆ ਜਾਏ ਜਿਵੇਂ ਨਾਮਦੇਵ ਜੀ ਕਹਿੰਦੇ ਮੇਰੇ ਜੀਵਨ ਵਿੱਚ ਆਈ ਸਭ ਕੁਛ ਬਦਲ ਜਾਂਦਾ ਇੱਥੋਂ ਤੱਕ ਕਿ ਉਹ ਉੱਚੀ ਜਾਤ ਵਾਲੇ ਜਿਹੜੇ ਅਖੌਤੀ ਛੋਟੀ ਜਾਤ ਦੇ ਕਹਿ ਕਹਿ ਕੇ ਅਪਮਾਨਿਤ ਕਰਦੇ ਤ੍ਰਿਸਕਾਰ ਕਰਦੇ ਉਹ ਵੱਡੀ ਜਾਤ ਦੇ ਹੰਕਾਰ ਵਾਲੇ ਇਹ ਛੋਟੀ ਜਾਤ ਵਾਲਿਆਂ ਦੇ ਸਾਹਮਣੇ ਝੁਕਣ ਇਹਨਾਂ ਨੂੰ ਨਮਸਕਾਰ ਕਰਨ ਲੱਗ ਜਾਂਦੇ ਇਹਨਾਂ ਦਾ ਸਤਿਕਾਰ ਕਰਨ ਲੱਗ ਜਾਂਦੇ। ਕਾਰਨ ਕਿਉਂਕਿ ਹੁਣ ਉਹ ਜਿਹੜੇ ਨੀਵੀਂ ਜਾਤ ਦੇ ਕਹੇ ਜਾਣ ਵਾਲੇ ਸੀ ਨਾ ਹੁਣ ਉਹਨਾਂ ਦਾ ਆਪਣਾ ਜੀਵਨ ਉਸ ਤਰ੍ਹਾਂ ਦਾ ਜਿਉਣ ਵਾਲਾ ਨਹੀਂ ਰਿਹਾ ਜਿਸ ਤਰ੍ਹਾਂ ਦੇ ਦੁਨਿਆਵੀ ਲੋਕ ਜਿਉਂਦੇ ਉਹਨਾਂ ਦਾ ਜਿਉਣਾ ਗੁਰੂ ਦੇਵ ਦੀ ਮਤ ਦੇ ਆਧਾਰ 'ਤੇ ਵਾਹਿਗੁਰੂ ਜੀ ਦੀ ਭਜਨ ਬੰਦਗੀ ਵਾਲਾ ਵਾਹਿਗੁਰੂ ਜੀ ਦੇ ਗੁਣਾਂ ਦਾ ਚਿੰਤਨ ਕਰਦਿਆਂ ਕਰਦਿਆਂ ਗੁਣਾਂ ਵਾਲਾ ਇੰਨਾ ਗੁਣਾਂ ਵਾਲਾ ਹੋ ਗਿਆ ਕਿ ਜਿੱਦਾਂ ਦੇ ਵਾਹਿਗੁਰੂ ਜੀ ਦੇ ਗੁਣ ਉਹੋ ਹੀ ਗੁਣ ਉਹਦੇ ਭਗਤ ਵਿੱਚ ਆ ਗਏ ਅਤੇ ਭਗਤ ਅਤੇ ਵਾਹਿਗੁਰੂ ਦੋਨੋਂ ਲਿਵਲੀਨ ਹੋ ਗਏ ਵਾਹਿਗੁਰੂ ਜੀ ਦਾ ਸਾਰਾ ਗਿਆਨ ਵਾਹਿਗੁਰੂ ਜੀ ਦੀਆਂ ਸਾਰੀਆਂ ਸ਼ਕਤੀਆਂ ਸਮਰੱਥਾ ਉਸ ਭਗਤ ਵਿੱਚ ਆ ਗਈਆਂ ਝੁਕਣ ਲਈ ਮਜਬੂਰ ਹੋ ਜਾਂਦੇ ਨੇ। ਮਹਾਰਾਜ ਕਹਿੰਦੇ ਇਸ ਸੰਸਾਰ ਦੇ ਵੱਡੇ ਵੱਡੇ ਲੋਕ ਵੀ ਇਹ ਕੁੱਲ ਜ਼ਾਤ ਦਾ ਹੰਕਾਰ ਕੁੱਲ ਜ਼ਾਤ ਵਾਲਾ ਅਪਮਾਨ ਤ੍ਰਿਸਕਾਰ ਸਾਰਾ ਮੁੱਕ ਜਾਂਦਾ ਹੈ। ਸੋ ਹਰ ਅੰਧਲੇ ਕੀ ਲਾਕਰੀ ਕਹਿੰਦੇ ਮੈਂ ਅਗਿਆਨ ਦੇ ਅੰਨੇਪਣ ਵਿੱਚ ਜਿਉਣ ਵਾਲਾ ਮੇਰੇ ਕੋਲ ਗਿਆਨ ਦੀਆਂ ਅੱਖਾਂ ਨਹੀਂ ਮੇਰੇ ਕੋਲ ਉਸ ਸ਼ਰਧਾ ਦੀਆਂ ਅੱਖਾਂ ਨਹੀਂ ਸੀ ਪਰ ਹੁਣ ਮੈਂ ਗੁਰੂ ਦੇਵ ਦੀ ਸੰਗਤ ਵਿੱਚੋਂ ਮਹਾਂਪੁਰਸ਼ਾਂ ਦੀ ਸੰਗਤ ਵਿੱਚੋਂ ਆਪਣੇ ਅੰਨੇਪਣ ਦੇ ਇਸ ਅਗਿਆਨਤਾ ਦੇ ਅੰਨੇਪਣ ਦੇ ਵਿੱਚ ਠੋਕਰਾਂ ਖਾਂਦੇ ਨੇ ਵਾਹਿਗੁਰੂ ਜੀ ਦੇ ਨਾਮ ਸਿਮਰਨ ਨੂੰ ਲੱਕੜੀ ਬਣਾ ਲਿਆ ਡੰਗੋਰੀ ਬਣਾ ਲਿਆ ਟੋਣੀ ਬਣਾ ਲਿਆ ਇਹਨੂੰ ਆਧਾਰ ਬਣਾ ਲਿਆ ਜੀਵਨ ਵਿੱਚ ਤੁਰਨ ਦਾ ਜਿਵੇਂ ਨੇਤਰਹੀਣ ਵਿਅਕਤੀ ਜਦੋਂ ਤੁਰਨਾ ਹੁੰਦਾ ਉਹਨਾਂ ਨੇ ਕਿਤੇ ਆਉਣਾ ਜਾਣਾ ਹੁੰਦਾ ਹੱਥ ਵਿੱਚ ਲੱਕੜੀ ਪਕੜ ਕੇ ਟੋਹਣੀ ਉਹਨੂੰ ਕਹਿੰਦੇ ਨੇ ਟੋਹਣੀ ਭਾਵ ਜੀ ਨੇ ਟੋਹ ਲੈ ਕੇ ਪਛਾਣ ਪਛਾਣ ਕੇ ਇੱਧਰ ਉੱਧਰ ਉਸ ਲੱਕੜੀ ਨੂੰ ਛੋਹ ਛੋਹ ਕੇ ਦੇਖਦੇ ਨੇ ਕਿਹੜਾ ਰਸਤਾ ਠੀਕ ਹੈ ਠੋਕਰ ਨਾ ਲੱਗੇ। ਉਸ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਮੈਂ ਵੀ ਇਸ ਹਰੀ ਨਾਮ ਨੂੰ ਟੋਹਣੀ ਬਣਾ ਲਿਆ ਲੱਕੜੀ ਬਣਾ ਲਿਆ ਭਾਵ ਆਪਣੇ ਜੀਵਨ ਸਫ਼ਰ ਨੂੰ ਆਨੰਦਮਈ ਤਰੀਕੇ ਨਾਲ ਤੈਅ ਕਰਨ ਵਾਸਤੇ ਇਹਨੂੰ ਆਸਰਾ ਬਣਾ ਲਿਆ ਇਹਨੂੰ ਡੰਗੋਰੀ ਸਹਾਰਾ ਬਣਾ ਲਿਆ। ਸਾਹਿਬ ਕਹਿੰਦੇ ਤੁਸੀਂ ਵੀ ਬਣਾ ਕੇ ਦੇਖੋ ਤੁਹਾਡੇ ਜੀਵਨ ਵਿੱਚ ਵੀ ਇਸ ਤਰ੍ਹਾਂ ਦੇ ਬਖਸ਼ਿਸ਼ ਭਰਪੂਰ ਨਤੀਜੇ ਆਉਣਗੇ। ਸਾਹਿਬ ਕਹਿੰਦੇ ਜਿਨ੍ਹਾਂ ਦੇ ਆਏ ਮੈਂ ਉਹਨਾਂ ਦੇ ਜੀਵਨ ਦਾ ਤੁਹਾਡੇ ਨਾਲ ਜ਼ਿਕਰ ਕਰਦਾ ਫੁਰਮਾਨ ਕਰਦੇ ਹਰ ਹਰ ਨਾਖਸ਼ ਹਰੇ ਪ੍ਰਾਨ ਹਰਨਾਖਸ਼ ਦਾ ਅਤੇ ਪ੍ਰਹਿਲਾਦ ਦਾ ਬਹੁਤ ਵਾਰੀ ਤੁਸੀਂ ਇਹ ਵਾਕਿਆ ਸੁਣਿਆ ਹਰਨਾਖਸ਼ ਪਿਓ ਹੈ ਪ੍ਰਹਿਲਾਦ ਪੁੱਤਰ ਹੈ ਬੜਾ ਨਜ਼ਦੀਕੀ ਮਾਣ ਕਰਨ ਯੋਗ ਸੰਤੁਸ਼ਟੀ ਭਰਿਆ ਇਹ ਰਿਸ਼ਤਾ ਹੁੰਦਾ ਪਿਓ ਪੁੱਤਰ ਦਾ ਲੇਕਿਨ ਇਸ ਹੰਕਾਰ ਨੇ ਕਿੱਥੇ ਪਹੁੰਚਾ ਦੇਣਾ ਹੁੰਦਾ ਬੰਦੇ ਨੂੰ ਰਿਸ਼ਤਿਆਂ ਦੀ ਸੁਚਮਤਾ ਗੁਆਚ ਜਾਂਦੀ ਹੈ ਰਿਸ਼ਤਿਆਂ ਦਾ ਪਿਆਰ ਗੁਆਚ ਜਾਂਦਾ ਹੈ ਜਿਹਨੂੰ ਅਸੀਂ ਆਪਣੀ ਭਾਸ਼ਾ 'ਚ ਕਹਿੰਦੇ ਹਾਂ ਖੂਨ ਸਫੈਦ ਹੋ ਜਾਂਦੇ ਨੇ ਖੂਨ ਦੇ ਰੰਗ ਬਦਲ ਜਾਂਦੇ ਹੈ ਭਾਵ ਉਹ ਰਿਸ਼ਤੇ ਮਾਣ ਕਰਨ ਯੋਗ ਪਿਆਰ ਭਰੇ ਇੱਕ ਦੂਜੇ ਦੇ ਸਹਿਯੋਗੀ ਨਹੀਂ ਰਹਿੰਦੇ ਮਨ ਮਰਾਉਣ ਦੀਆਂ ਨੌਬਤਾਂ ਹਰਨਾਖਸ਼ ਪੁੱਤਰ ਨੂੰ ਹੀ ਮਾਰਨ 'ਤੇ ਆਤੁਰ ਹੋ ਗਿਆ ਉਹਦੇ ਲਈ ਤਿਆਰ ਹੋ ਗਿਆ ਕਾਰਨ ਸਿਰਫ ਇਹਨਾਂ ਇਹ ਪੁੱਤਰ ਮੇਰਾ ਨਾਮ ਨਹੀਂ ਜਪਦਾ ਸਾਰੀ ਦੁਨੀਆਂ ਨੂੰ ਮੈਂ ਝੁਕਾ ਲਿਆ ਜਲੇ ਹਰਨਾਖਸ਼ ਥਲੇ ਹਰਨਾਖਸ਼ ਕਹੋ ਪਰ ਇਹ ਜਲੇ ਹਰੀ ਥਲੇ ਹਰੀ ਕਹੀ ਜਾਂਦਾ ਇਹ ਕਹਿੰਦਾ ਨਹੀਂ
पिता तुहानू पैदा करने वाला भी मैनू पैदा करने वाला भी यह संयोग बनाने वाला भी जिहड़ा है वह करता पुरख वाहिगुरु है वह ही समर्थ है। साडे कोल जे कोई माड़ी मोटी समर्था है पिता तुहाडे कोल भी है ये तुहाडी नहीं है उहदी दित्ती होई है इस करके मैं ते उसनू आराधना यही गल झगड़े का कारण बनी ते पुत्र प्रहलाद नू जिहड़ा के सही ज्ञान दे विच जीवन दे लई तत्पर है वह प्यो की करोपी का शिकार हो गया प्यो दे हंकार का क्रोध का शिकार हो गया। फिर महाराज कहिंदे फिर यही तो हरि जी की खेड है यही तो वाहिगुरु जी का बख्शिश भरपूर सुभा है कि जेडे उहदे लड़ लगते हैं जेडे उहदा आसरा तकते हैं फिर वह उन्हां दा सहायक बनता उन्हां दी रखिया करता है हर जगह पर जिथे किते भी जह जह काज किरत सेवक की तहां तहां उठता वै आ जाता उत्थे सहाय बनने वास्ते उहदी रखिया करन वास्ते। ते प्रहलाद दी भी महाराज कहिंदे तुसीं सुणदे हो ना किवें रखिया की वाहिगुरु जी ने ते हरनाकश नूं पछाड़ दिता उहदियां सारियां शक्तियां खीण हो गईयां उहदियां सारियां शक्तियां उहदे विरुद्ध चलियां गईयां जिहड़ियां उह दूजियां दे विरुद्ध वरत के अपने हंकार नूं ठुमणा देना चाहुंदा सी उह उहदे खिलाफ चलियां गईयां। इदां ही हुंदा है महाराज कहिंदे इस संसार का कोई भी हंकारी क्रोधी जुलमी तुहाडे अगे खड़ नहीं सकदा उहनूं झुकना पैंदा है जदों तुसीं गुरु दे अगे वाहिगुरु अगे झुकदे हो। अजामल की हो बैकुंठ थान अजामल की साखी भी इसी गल वल इशारा कर दी सारी जिंदगी पाप कर्म करने वाला लुट्टा खूहा ठगी ठोरी करने वाला दूजियां दा सुख खोण वाला दूजियां दे कोलों पदार्थ तन खोह खो के उन्होंने बेचैन अशांत करने वाला उसनू सत संगत मिल गई महापुरशां दी उन्हों नारायण कहन की जाच आ गई हरी नाल जुड़न की हरी का सिमरन करन की जाच आ गई। बैकुंठ विच महाराज कहिंदे परलोक सुहेला हो गया थां मिल गई उसनू सूआ पढ़ावत गनका तरी इस तरह वेशवा बिरती विच जीवन वाली एक कुकर्म करन वाली जिहड़ी गनका महापुरख उहदे दर ते चले गए दुनिया दियां निगाहां विच ते महापुरखां दा उहो जी जगह ते जाना किसे तरह भी माण करन योग नहीं हो सकता नमोशी भरिया पर उते परोपकारी बिरती अधीन जिथे जाणगे सा धरती पई हरियावली हो जाएगी उन्हों मिलन वाले भी हरियावले हो जाएंगे। गनका बेसवा बिरती विच जीवन वाली बेसंजमा जीवन जीवन वाली महापुरशां दी संगत विच आ गई महापुरश आप जाके उसनू दात देंदे ने तोता देंदे है ये साखियां लमेरियां ने बहुत बारी तुसी सुनिया इशारे मात्र असी समझण दा यतन करिए इस सिमरन की महिमा झुकण की समर्पण की महिमा जानन वास्ते गनका नू तोता देता कहिंदे इहनू पाठ पढ़ाया कर राम राम कहण दा इहदे नाल तू रोज इहनू किया कर गंगा रामा कहो राम राम उहनू राम राम कहाउंदी कहाउंदी आप ही राम राम कहना इन्ने प्यार विच सिख गई बस राम राम ही उहदी सुरती विच वस गया उह वाहिगुरु जी दा चेता ही उहदे जीवन विच आ गया उह जिहड़े संसारक माड़े कर्मां वाले संस्कार सी उह बिरतियां गईयां ये निरंकार दियां बिरतियां अंदर आ गई निरंकारी हो गई परवान चढ़ गई सूआ पढ़ावत गनका तरी सूआ कहिंदे तोते नू सो हर नैनो की पुत्री बहुत विस्मादी बचन कहिंदे उह जिहड़ा वाहिगुरु जी का नाम सिमरन ना उह मेरे नैणा की पुतली बन गई है मैं उहनू अपने नेत्रां की अपनियां अखां की पुतली बना ली है। पुतली की हुंदा है साडे नेत्रां विच साडी अख विच एक छोटा जिहा एक ऐसा हिस्सा है जिहड़ा साडे अंदर संसार नू देखण दी समर्था रखदा जिहदे राहीं असीं संसार नू देखदे आं इह दिसदे पसारे नू देखदे आं इह पुतली दे राहीं जो कुछ दृश्य सानू नज़र आउंदा उह साडे दिमाग दियां नाड़ियां तक पहुंचदा है फिर असीं इस संसार दे दृश्यां नू माड़े चंगे रूप दे विच अपनाउने आं तो उह पुतरी जिहड़ी है वह पुतली जिहड़ी है वह ही देखण की समर्था रखती है माड़ा देखिए चंगा देखिए। भगत नामदेव जी कहिंदे मैं उस पुतली नू वाहिगुरु जी दे नाम नाल जोड़ दिता है भाव कि हुण मैं जदों वाहिगुरु जी का सिमरन करदा भजन बंदगी उहदे गुणा नाल जुड़ के इस संसार नू देखदा हुण मेरी संसार नू देखण की बिरती भी बदल गई संसार नू देखण दा ढंग भी बदल गया हुण ओह ढंग मेरा बन गया जिहड़ा धन गुरु अमरदास साहिब बाणी विच कहिंदे
ਸਾਨੂੰ ਸਮਝਾਉਂਦੇ ਇਦਾਂ ਤੁਸੀਂ ਵੀ ਬਣਾਓ ਆਪਣਾ ਜੀਵਨ। ਮਹਾਰਾਜ ਕਹਿੰਦੇ ਰੋਜ਼ ਆਖਿਆ ਕਰੋ, ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਸਾਨੂੰ ਅਜੇ ਇੱਦਾਂ ਦੇਖਣਾ ਨਹੀਂ ਆਇਆ। ਨਾਮਦੇਵ ਜੀ ਕਹਿੰਦੇ ਮੈਂ ਇੱਦਾਂ ਦੇਣਾ ਸਿੱਖ ਦੇਖਣਾ ਸਿੱਖ ਲਿਆ। ਜੇ ਤੁਹਾਨੂੰ ਵੀ ਇੱਦਾਂ ਦੇਖਣਾ ਆ ਜਾਏ ਤੇ ਤੁਹਾਡੇ ਜੀਵਨ ਵਿੱਚ ਵੀ ਇਹ ਸੰਸਾਰ ਦੁੱਖਾਂ ਦਾ ਘਰ ਨਹੀਂ ਰਹੇਗਾ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਤੁਹਾਨੂੰ ਵੀ ਫਿਰ ਇਹਦੇ ਵਿੱਚੋਂ ਉਹ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਨਜ਼ਰ ਨਹੀਂ ਆਏਗਾ। ਇਹ ਹਰ ਕਾ ਰੂਪ ਹੈ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਬਸ ਮਹਾਰਾਜ ਕਹਿੰਦੇ ਇਹ ਰਮਜ਼ ਦੀ ਗੱਲ, ਭੇਦ ਦੀ ਗੱਲ ਇਹੋ ਹੀ ਹੈ। ਜਿਸ ਤਰ੍ਹਾਂ ਦੀ ਅਵਸਥਾ ਅਗਿਆਨਤਾ ਭਰੀ ਬਣੀ ਹੋਈ ਹੈ ਉਹਦੇ ਵਿੱਚ ਤੇ ਕੂੜ ਰਾਜਾ ਕੂੜ ਪਰਜਾ ਹੀ ਹੈ, ਪਰ ਜੇ ਇਹ ਸਿਮਰਨ ਨਾਲ ਗੁਰੂ ਮਤ ਨਾਲ ਜੁੜ ਜਾਵੇ ਫਿਰ ਇਹ ਹਰ ਕਾ ਰੂਪ ਦੇਖਣ ਦੀ ਸਮਰੱਥਾ ਗ੍ਰਹਿਣ ਕਰ ਲੈਂਦੀ ਹੈ, ਜਿਹਦੇ ਵਿੱਚ ਆਨੰਦ ਹੈ ਸੁੱਖ ਹੈ। ਹਰ ਹਰ ਕਰਤ ਪੂਤਨਾ ਤਰੀ, ਇਸੇ ਤਰ੍ਹਾਂ ਉਹ ਪੂਤਨਾ ਦਾਈ ਜਿਸ ਨੂੰ ਕੰਸ ਨੇ ਕ੍ਰਿਸ਼ਨ ਜੀ ਨੂੰ ਮਾਰਨ ਵਾਸਤੇ ਭੇਜਿਆ, ਆਪਣੀਆਂ ਛਾਤੀਆਂ ਨਾਲ ਜ਼ਹਿਰ ਲਾ ਲਾ, ਇਹ ਛਾਤੀਆਂ ਜਦੋਂ ਚੁੰ ਚੁੰਘਾਏਗੀ ਕਿਸੇ ਵੀ ਤਰੀਕੇ ਨਾਲ, ਕਪਟ ਭਰੇ ਤਰੀਕੇ ਨਾਲ, ਤਾਂ ਕ੍ਰਿਸ਼ਨ ਮਰ ਜਾਣਗੇ। ਲੇਕਿਨ ਪੌਰਾਣਿਕ ਕਥਾ ਇਹ ਕਹਿੰਦੀ ਕਿ ਕ੍ਰਿਸ਼ਨ ਨੂੰ ਮਾਰਨਾ ਤਾਂ ਇੱਕ ਪਾਸੇ ਰਿਹਾ, ਕ੍ਰਿਸ਼ਨ ਜੀ ਨੇ ਆਪਣੀ ਦਿਵ ਸ਼ਕਤੀ ਦੇ ਨਾਲ ਉਸ ਦੀਆਂ ਛਾਤੀਆਂ ਵਿੱਚੋਂ ਜ਼ਹਿਰ ਦਾ ਪ੍ਰਭਾਵ ਤੇ ਖੀਣ ਕਰਤਾ, ਪ੍ਰਾਣ ਖਿੱਚ ਲਏ, ਮਰਨ ਹਾਕੀ ਹੋ ਗਈ ਤੇ ਬੇਨਤੀਆਂ ਕਰਨ ਲੱਗੀ। ਤਾਂ ਕ੍ਰਿਸ਼ਨ ਜੀ ਨੇ ਆਪਣੀ ਉਹ ਪਰਉਪਕਾਰੀ ਬਿਰਤੀ ਦੇ ਅਧੀਨ ਉਹਦੀ ਵੀ ਮੁਕਤੀ ਕਰਤੀ। ਥੋੜੇ ਚਿਰਾਂ ਦਾ ਹੀ ਭਾਵੇਂ ਸੰਗ ਮਿਲਿਆ, ਲੇਕਿਨ ਪੂਤਨਾ ਨੂੰ ਮਿਲਿਆ ਹੋਇਆ ਸਤ ਸੰਗ ਹਰੀ ਦੇ ਨਾਲ ਜੋੜ ਗਿਆ, ਪਰਮਾਤਮਾ ਦੇ ਨਾਲ ਜੋੜ ਗਿਆ। ਉਹਦੀ ਉਹ ਕਪਟ ਭਰੀ ਬਿਰਤੀ ਸਤਗੁਣੀ ਹੋ ਗਈ ਤੇ ਉਹ ਪੂਤਨਾ ਵੀ ਤਰ ਗਈ ਕ੍ਰਿਸ਼ਨ ਜੀ ਦੇ ਸੰਗ ਵਿੱਚੋਂ। ਬਾਲ ਘਾਤਨੀ ਕਪਟਹਿ ਭਰੀ, ਉਹ ਜਿਹੜੀ ਬਾਲਾਂ ਨੂੰ ਜ਼ਹਿਰ ਭਰੀਆਂ ਛਾਤੀਆਂ ਨਾਲ ਜੋੜ ਕੇ ਮਾਰਦੀ ਸੀ, ਬਾਲ ਘਾਤਨੀ ਬਾਲਕਾਂ ਨੂੰ ਮਾਰਨ ਵਾਲੀ ਕਪਟ ਨਾਲ ਭਰੀ ਹੋਈ, ਉਹ ਉਸ ਪਾਸੇ ਕੁਸੰਗਤ ਵੱਲੋਂ ਟੁੱਟ ਕੇ ਕ੍ਰਿਸ਼ਨ ਜੀ ਦੀ ਸੰਗਤ ਕਰਕੇ ਤਰ ਗਈ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਕਹਿੰਦੇ ਤੁਸੀਂ ਵੀ ਤਰ ਸਕਦੇ ਹੋ, ਤੁਸੀਂ ਜੇ ਗੁਰੂ ਨਾਲ ਜੁੜੋ, ਗੁਰੂ ਦੀ ਮਤ ਨਾਲ ਜੁੜੋ, ਇਸ ਰੂਹਾਨੀ ਉਪਦੇਸ਼ ਨਾਲ ਜੁੜ ਕੇ ਉਹ ਕਰਤਾ ਪੁਰਖ ਵਾਹਿਗੁਰੂ ਜੀਵਨ ਦਾਤੇ ਦੀ ਪਿਆਰ ਯਾਦ ਵਿੱਚ ਆਪਣੇ ਜੀਵਨ ਦਾ ਸਮਾਂ ਬਤੀਤ ਕਰਨਾ ਸਿੱਖ ਲਓ, ਤੁਹਾਡਾ ਵੀ ਪਾਰ ਉਤਾਰਾ ਹੋ ਸਕਦਾ ਹੈ। ਸਿਮਰਨ ਦਰੋਪਤ ਸੁਤ ਉਦਰੀ, ਦਰੋਪਤ ਸੁਤ, ਇਹ ਦਰੋਪਤ ਸੁਤ ਇਕੱਠਾ ਲਫ਼ਜ਼ ਹੈ। ਦਰੋਪਤ ਰਾਜਾ ਦਰੋਪਤ, ਉਹਦੀ ਸੁਤਾ ਉਹਦੀ ਪੁੱਤਰੀ ਦਰੋਪਦੀ ਉਹ ਵੀ ਤਰ ਗਈ। ਸਿਮਰਨ ਕਰਨ ਨਾਲ ਉਹ ਦਰੋਪਦੀ ਜਿਹਦੇ ਕਰਕੇ ਮਹਾਂਭਾਰਤ ਦਾ ਯੁੱਧ ਹੋਇਆ, ਜਦੋਂ ਉਹ ਦਰੋਪਦ ਸੁਤਾ ਜਿਹੜੀ ਉਹ ਰਾਜਾ ਦਰੋਪਦ ਦੀ ਪੁੱਤਰੀ ਦਰੋਪਦੀ ਉਹ ਵੀ ਉਧਰ ਗਈ, ਜਦੋਂ ਉਸ ਨੂੰ ਸੰਗਤ ਮਿਲ ਗਈ ਕ੍ਰਿਸ਼ਨ ਜੀ ਦੇ ਰਾਹੀਂ ਨਾਮ ਸਿਮਰਨ ਦੀ, ਭਜਨ ਬੰਦਗੀ ਦੀ। ਗੌਤਮ ਸਤੀ ਸਿਲਾ ਨਿਸਤਰੀ, ਇਸੇ ਤਰ੍ਹਾਂ ਗੌਤਮ ਰਿਸ਼ੀ ਦੀ ਪਤਨੀ, ਇਹ ਸਾਰੀਆਂ ਪੌਰਾਣਿਕ ਕਥਾਵਾਂ ਨੇ, ਲੰਬੀਆਂ ਕਹਾਣੀਆਂ ਪੁਰਾਣਾਂ ਵਿੱਚ ਪਈਆਂ, ਲੇਕਿਨ ਮਹਾਂਪੁਰਸ਼ਾਂ ਨੇ ਜਾਂ ਸਤਿਗੁਰੂ ਸਾਹਿਬਾਨ ਨੇ ਬਾਣੀ ਵਿੱਚ ਇਹਨਾਂ ਦੇ ਪ੍ਰਮਾਣ ਜਦੋਂ ਦਿੱਤੇ ਨੇ, ਇਹ ਸੱਚ ਨੇ ਕਿ ਨਹੀਂ ਸੱਚ, ਇਸ ਪਾਸੇ ਜਾਣ ਦੀ ਲੋੜ ਨਹੀਂ। ਕਥਾ ਸੱਚੀ ਹੈ ਕਿ ਨਹੀਂ ਸੱਚੀ, ਮਹਾਰਾਜ ਕਹਿੰਦੇ ਇਸ ਪਾਸੇ ਨਾ ਜਾਓ, ਇਸ ਪਾਸੇ ਵੱਲ ਧਿਆਨ ਦਿਓ ਕਿ ਇਸ ਕਥਾ ਵਿੱਚੋਂ ਤੁਹਾਡੇ ਲਈ, ਤੁਹਾਡੇ ਭਲੇ ਲਈ ਉਪਦੇਸ਼ ਕੀ ਮਿਲਦਾ। ਉਹ ਸੱਚਾ ਹੈ, ਉਹ ਉਪਦੇਸ਼ ਸੱਚਾ ਹੈ, ਉਸ ਉਪਦੇਸ਼ ਸਾਰਿਆਂ ਦੇ ਭਲੇ ਲਈ, ਸਦਾ ਦੇ ਭਲੇ ਵਾਸਤੇ ਹੈ। ਤੁਸੀਂ ਉਸ ਉਪਦੇਸ਼ ਵੱਲ ਧਿਆਨ ਦਿਓ ਜੋ ਸਿੱਖਿਆ ਇਹਦੇ ਵਿੱਚੋਂ ਮਿਲਦੀ ਹੈ। ਦਰੋਪਦੀ ਵੀ ਤਰ ਗਈ, ਗੌਤਮ ਰਿਸ਼ੀ ਦੀ ਇਸਤਰੀ ਅਹਿਲਿਆ ਜਿਹਨੂੰ ਸਰਾਪ ਦੇ ਕੇ ਪੱਥਰ ਬਣਾ ਦਿੱਤਾ ਸੀ ਗੌਤਮ ਰਿਸ਼ੀ ਨੇ ਹੀ, ਉਹਦੀ ਵੀ ਲੰਬੀ ਚੌੜੀ ਕਹਾਣੀ ਹੈ, ਇੰਦਰ ਦੇਵਤੇ ਰਾਹੀਂ ਕਿਵੇਂ ਛਲੀ ਗਈ, ਉਹ ਵੀ ਤਰ ਗਈ। ਜਦੋਂ ਰਾਮ ਚੰਦਰ ਜੀ ਦੀ ਸੰਗਤ ਵਿੱਚ ਆਈ ਤੇ ਉਹਨਾਂ ਨੇ ਉਸ ਨੂੰ ਉਸ ਸਰਾਪ ਤੋਂ ਮੁਕਤ ਕਰਕੇ ਜਿਹੜਾ ਉਹਨੂੰ ਪੱਥਰ ਬਣਾ ਦਿੱਤਾ ਸੀ ਉਹ ਵੀ ਤਰ ਗਈ। ਸੰਗਤ ਜਿਹੜੀ ਹੈ ਮਹਾਂਪੁਰਸ਼ਾਂ ਦੀ, ਇਸ ਤਰੀਕੇ ਲਾਹੇ ਬੰਦੇ ਨਤੀਜੇ ਤੁਹਾਡੇ ਜੀਵਨ ਵਿੱਚ ਲੈ ਆਉਂਦੀ। ਕੇਸੀ ਕੰਸ ਮਥਨ ਜਿਨ ਕੀ ਆ, ਕੇਸੀ ਦੈਂਤ ਜਿਸ ਨੂੰ ਕ੍ਰਿਸ਼ਨ ਜੀ ਨੂੰ ਮਾਰਨ ਵਾਸਤੇ ਕੰਸ ਨੇ ਭੇਜਿਆ ਸੀ, ਉਹ ਕੇਸੀ ਦੈਂਤ ਵੀ ਤੇ ਕੰਸ ਵੀ ਮਾਰ ਦਿੱਤਾ ਗਿਆ। ਵਾਹਿਗੁਰੂ ਜੀ ਨੇ ਰੱਖਿਆ ਕੀਤੀ ਕ੍ਰਿਸ਼ਨ ਜੀ ਦੀ। ਜੀ ਦਾਨ ਕਾਲੀ ਕੋ ਦੀ ਆ, ਕਾਲੀ ਇੱਕ ਨਾਗ, ਇੱਕ ਵੱਡਾ ਸਰਪ ਜਿਹੜਾ ਸਮੁੰਦਰ ਦੇ ਵਿੱਚ ਰਹਿੰਦਾ, ਪਰੇਸ਼ਾਨ ਕਰਦਾ ਸੀ,
उस नाग दा वी पार उतारा कीता। कृष्ण जी ने उन्हों बाहर कढ के भगत नामदेव जी कहंदे जिस तरह इन्हां रूहां दा इस संसार विच भावें उह किन्नियां भी मलीन सी, किन्नियां भी क्रूर सी, किन्नियां भी बद मंद करमी सी, पर उन्हां दी अवस्था बदल गई, मनो अवस्था भी बदल गई, कर्म अवस्था भी बदल गई, कर्म गति भी बदल गई, नतीजे भी बदल गए, आनंद बख्शिश दा दर खुल गया, वाहिगुरु जी नाल जुड़ गए। सिर्फ इस करके जुड़े कि महापुरुषां दे सामने झुकना आ गया, महापुरुषां दे उपदेश नूं सिमरन रूप दे विच कमाउणा आ गया। दातार जी कहिंदे प्रणमै नामा ऐसो हरी जास जपत पै अपदा टरी। कहिंदे मैं तुहानूं इहो ही गल समझाउणी चाहुणा, इह वाहिगुरु इह हरी इस तरह दे समर्थ ने कि जेड़ा जेड़ा भी इन्हां नूं जपेगा, वाहिगुरु जी दे गुणां दा ध्यान धरेगा, प्यार भरिया श्रद्धा नाल समर्पित हो के उस सिमरन दा लाहा लएगा, उहदे जीवन विच्चों पै अपदा टरी, उहदे जीवन विच्चों हर तरह दा पै डर सहम चिंता ते अपदा तो भाव है रुकावट विघन। महाराज कहिंदे सारियां रुकावटां सारे विघन सारियां अड़चना ते उन्हां विच्चों पैदा होने वाली चिंता डर सहम सब दा मुक जाएगा। गुरुदेव कृपा करन सानू गुरु दर ते आया नू इदा अंदर दे सत्कार नाल, अंदर दी श्रद्धा ते भरोसे नाल गुरु अगे झुकना आ जाए ते गुरु दे बचना ते भरोसा करके इन्हां बचना दे राही नाम सिमरन दी जाच प्राप्त हो जाए। ए सुभागी अवस्था साडा इहां सुख अगे मुख उज्जल वाला जो मकसद है वह प्राप्त करन दे सानू योग बना देगी। इन्ने शब्द प्रवान करने भुल्लां चुक्कां दी खेमा फतेह बुलाओ जी। वाहिगुरु जी का खालसा वाहिगुरु जी।